भाई अज खड़िया कोट दोने अपने भरा बड़े वीर होरी भाने होरां कोले आउण चेयरमैन होरां कोले ते दरख्तां दी सेवा तुहानूं पता है भाई भाने होरी मुढ़ों पहलां तो जुड़े हुए ने वातावरण दे नाल। आ देख लो किन्ने औखे हो के भाई ये दरख्तां 'च पानी पाउण दे लई भाई भाने होरी है ना किन्ने उपराले कर रहे ने। नहीं लोग इत्थे भाई ला ला अग्गां यार दरख्त फूक दिंदे आ पर आ यार मैं घंटा हो गया भाई मैनूं इत्थे खड़े नूं घंटे दे विच इह बेचारे खपा खून होए होए ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ ਪਿੰਡ ਵੀ ਅੱਜ ਲੱਗੇ ਪਏ ਨੇ ਦੋ ਬੰਦੇ ਇੱਥੇ ਲਾਏ ਹੋਏ ਨੇਗੇ ਬਾਕੀ ਆ ਮੁੰਡੇ ਤੁਸੀਂ ਆ ਕੇ ਸਾਰੇ ਭਰਾ ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇਗੇ ਹਨਾ। ਹਾਂ ਰਾਜ ਹੋਣ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ ਉਹ ਦੇਖ ਲੈ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ ਹਾਂ ਇੱਥੇ ਪਿੰਡ ਤੋਂ ਦੂਰ ਆ ਇੱਥੇ ਕਿ ਜ਼ਮੀਨ ਆ ਦਰਖਤ ਦੇਖਾ ਕਿੰਨੇ ਲਾਏ ਖੜੇ ਸਾਡੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ ਵਧੀਆ ਬਾਈ ਉਹ ਵਿਚਾਲੇ ਖੜੀਆਂ ਜ਼ਮੀਨ ਦੇ ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ ਕਿੰਨਾਂ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਤਾਂ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਜਾਣਗੇ। ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ ਨਾ ਇੱਥੇ ਜਿਹੜੇ ਦਰਖਤ ਨੇਗੇ ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ ਨਵਾਂ ਇੱਥੇ ਕੋਈ ਨਹੀਂ ਲਾਇਆ ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ। ਹਾਂ ਗਰਾਊਂਡ ਤੇ ਲਾਏ ਹੋਏ ਨੇਗੇ ਹੋਰ ਥਾਵਾਂ ਤੇ ਲਾਏ ਹੋਏ ਨੇ ਸਾਰੇ ਦੇ ਪਾਣੀ ਲਾਵਾਂਗੇ ਹੁਣ ਦੁਬਾਰੇ ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ ਜਿਹੜੇ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ 10000 ਦਰਖਤ ਲਾਉਣਾ ਬਹੁਤ ਸੌਖਾ ਹਾਂ ਪਾਲਣਾ ਬਹੁਤ ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ ਜਿਵੇਂ ਮੰਤਰੀ ਦੀ ਫੋਟੋ ਖਿਚਾ ਲੈਂਦੇ ਨੇ ਵੀ ਆ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ। ਹਾਂ ਆ ਬੂਟਾ ਲਾਤਾ ਗਿਰਾਂ ਫੋਟੋ ਖਿਚਾ ਲਈ ਅਖਬਾਰ 'ਚ ਫੋਟੋ ਲਵਾਤੀ ਉਹ ਕੰਮ ਸੌਖਾ ਆ ਕੰਮ ਬੜਾ ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ ਐਨ ਪੂਰੇ ਖੱਫਾ ਖੂਨ ਕਦੇ ਪੈਪ ਪਾਟ ਜਾਂਦੀ ਹੈ ਹਨਾ ਕਦੇ ਟਰੈਡ ਦਾ ਗੇਅਰ ਫਸ ਜਾਂਦਾ ਟਰੈਡ ਵੀ HMT ਹੈ ਹਨਾ ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਹੋਰੀ ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ ਜੇ ਸਬੀਲਾਂ ਲਾ ਰੱਖੀਆਂ ਲੋਕਾਂ ਨੇ ਉਹ ਬਾਈ ਐਨੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ ਉਹ ਨਹੀਂ ਪਾੜਦੀ ਸਿੱਧੀ ਯਾਰ ਸਿੱਧੀ ਕਰਦੇ ਸਿੱਧੀ ਐ ਉਹ ਪਰੌਣੇ ਨਹੀਂ ਪਾੜਦੀ ਯਾਰ ਸਿੱਧੀ ਨਹੀਂ ਪਾੜਦੀ ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ ਤੇ ਕਿੰਨਾ ਵਧੀਆ ਲੱਗਦਾ ਯਾਰ ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ ਜਦੋਂ ਇੱਥੇ ਤੁਸੀਂ ਇਹ ਵੱਡੇ ਹੋ ਗਏ ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ ਆ ਦੇਖ ਲਓ ਤੁਸੀਂ ਇਹ ਕੋਠਾ ਹੈ ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ ਜਦੋਂ ਸਾਹ 'ਚ ਬਹਿਨੇ ਆ ਹਨਾ ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ ਪਰ ਯਾਰ ਬਾਈ ਅੱਜ ਦੁੱਖ ਲੱਗਿਆ ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ ਵੀ ਗਰਮੀ ਜ਼ਿਆਦਾ ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ ਹਾਂ ਪਾਣੀ ਦੀ ਸਬੀਲ ਵੀ ਲਾਓ ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ ਦਰਖਤਾਂ ਨੂੰ ਫੂਕਣ ਲੱਗ ਗਏ ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੋਨੇ ਆਏ ਹੋਏ ਸੀ ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ ਤੇ ਕਿੰਨੀ ਮਿਹਨਤ ਦੇ ਨਾਲ ਬਾਈ ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ ਕਿੰਨੇ ਔਖੇ ਹੋ ਕੇ ਮਤਲਬ ਪੈਪ ਆ ਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਅੱਜ ਟਰੈਕਟਰ ਦੇ ਨਾਲ ਢੋਲੀ ਦੇ ਨਾਲ ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ ਆਹ ਦੇਖ ਸਕਦੇ ਹੋ ਤੁਸੀਂ ਇਹ ਭਾਨੇ ਜ਼ਿੰਦਗੀ ਹੈ ਆਪ ਹੀ ਟਰੈਕਟਰ ਚਲਾਉਂਦਾ ਆਪ ਹੀ ਮਿਹਨਤ ਕਰਦਾ ਹਨਾ ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਇਹ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ।
ਸ਼ੇਅਰ ਕਰੀ ਚੱਲਿਓ ਬਾਈ। ਆਈ ਤੇ ਵੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ। ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਲੇ ਦੀ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹੈ ਨਾ। ਵਿੱਚ ਫਲਾਂ ਲਾਵਾਂਗੇ। ਹੂੰ ਸਾਰੇ ਇੱਥੇ ਨੇ, ਨਿੰਮ ਨੇ, ਬੋਲ ਨੇ, ਹੂੰ ਪਿੱਪਲ ਨੇ, ਵਿਚਾਰ ਜਾਤੀ। ਅੱਛਾ ਕੱਟ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਹੋਈ ਛੋਟੀ ਯਾਰ। ਆ ਬਾਈ ਪਾ। ਆ ਦੇਖ ਲਓ ਬਾਈ, ਮੇਨ ਤਾਂ ਹਨਾ ਜਿਹੜੇ ਬੰਦਿਆਂ ਨੇ ਕੁਦਰਤ ਨੂੰ ਪਿਆਰ ਕਰਨਾ ਹੈ, ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਪਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਤਾਂ ਦੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਡੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕੰਨੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਸ ਰੁੱਖ ਦਾ ਏਡੇ ਹੋਏ ਖੜੇ ਨੇ। ਹਾਂ ਉਸ ਤਾਂ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਗਾਹਾਂ ਸੌਣ ਚ ਲਾਉਣੇ ਆ ਪੰਨੇ। ਹੁਣ ਨਾ ਲੋ ਚੱਲਦੀ ਆ, ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝ ਲੈਣ। ਹਾਂ ਜੇ ਹੁਣ ਮੰਨ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮੇਨ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ, ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟਦੁੰਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਤਾਇਆ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਆ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਤੇ ਲਾਏ ਹੋਏ ਨੇ। ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਦੁਕਾਨ। ਉਹ ਕਹੀ ਕੱਚੀ ਫਰਵਾਈ ਸੰਗਾ ਤਾਇਆ ਜੀ ਮੜੇ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਇਆ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਪੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੇ। ਦੇਖ ਸਕਦੇ ਹੋ ਬਾਈ, ਪਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹਨੂੰ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ। ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ।
ਹਾਂ ਮਾਰ ਕੇ ਭਰ ਦੋ ਆਪਣੇ ਕਹੇ ਇਹ ਬਜ਼ੁਰਗ ਨੇ ਦੇਖੋ ਜਿਹੜਾ ਵੀ ਆ ਮੁੰਡਾ ਦਿਖਾ ਯਾਰ ਆ ਮੁੰਡਾ ਯਾਰ ਇਹ ਮੁੰਡਾ ਆਇਆ ਐਤਵਾਰ ਆਉਂਦਾ ਅੱਛਾ ਐਤਵਾਰ ਦੇ ਦਿਨ ਆ ਗਿਆ ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ ਨਾ ਹਾਂ ਖੀਵਾ ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ ਹਾਂ ਜੀ ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ ਹੁਣ ਵੀ ਬਾਈ ਗਰਮ ਹੋ ਜਾਂਦੇ ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ ਰੋਕ ਲਾ ਐ ਤੂੰ ਹੋਰ ਪਾ ਕੁਆਲਿਟੀ ਕੋਈ ਐਤਵਾਰ ਤੱਕ ਰੰਗ ਜਾ ਕਰੂਗਾ ਰੋਜ਼ ਦਾ ਹੱਥ ਆ ਜਾਣਾ ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ ਆਪਣੇ ਸਮਾਰ ਕੇ ਭਰਦਾ ਕਰ ਹੁਣ ਲੈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਛੱਡੀ ਰਹੋਗੇ ਸਾਡਾ ਉਹ ਆਪ ਆਮਣੇ ਕੱਪ ਤੇ ਦੇਖੀਆਂ ਮੜਾ ਫੇਰ ਜਾ ਜੱਪੀ ਮੜਾ ਜਾ ਕਰਦਾ ਨਹੀਂ ਬਾਈ ਕੀ ਹਾਈ ਆਉਣੇ ਯਾਰ ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਕਿੰਨੇ ਸਾਈਡ ਪੈਕ ਨਾ ਆਪਣੇ ਕੋਲ ਹੈਗੇ ਟੈਂਕੀ ਹੁੱਕ ਟੁੱਟ ਗਈ ਉਹਦੀ ਟੈਂਕੀ ਦੀ ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ ਆ ਜਾਓ ਬਾਈ ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ ਹੁਣ ਵੀ ਗਰਮ ਹੋਏ ਪਏ ਨੇ ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਭਾਨੇ ਕੋਈ ਦੱਸ ਦੇ ਤਾਂ ਹੁਣ ਦਿਖੀ ਜਾਂਦਾ ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦੇਖਦਾ ਬੰਦਾ ਬੈਠਾ ਜ਼ਰੂਰ ਦਿਖੂਗਾ ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ ਮੈਂ ਨਹੀਂ ਮੰਨਦਾ ਹਸਪਤਾਲ ਖੋਲਣ ਨੂੰ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ ਪਾਣੀ ਹਵਾ ਮਿੱਟੀ ਤਿੰਨ ਚੀਜ਼ਾਂ ਵੱਲ ਦੇਖੇ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਇਹ ਤਿੰਨੇ ਚੀਜ਼ਾਂ ਵੱਲ ਦੇਖੇ ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ ਹਵਾ ਬਚਾਲੋ ਪਾਣੀ ਬਚਾਲੋ ਮਿੱਟੀ ਬਚਾਲੋ ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ ਅੱਜ ਦਰਖਤ ਤਾਂ ਰਹੇ ਨਹੀਂ ਦਰਖਤ ਵੱਢਣ ਨਾ ਅੱਜ ਪਾਣੀ ਬੰਦਾ ਪੀ ਨਹੀਂ ਸਕਦਾ ਘਰਾਂ ਦੇ ਵਿੱਚ ਕੈਂਸਰ ਵੜ ਗਿਆ ਫੈਕਟਰੀਆਂ ਲੈ ਖੋਲਤੀਆਂ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ ਲੋੜ ਤਾਂ ਚੀਜ਼ਾਂ ਦੀ ਹੈ ਪੁਰਾਣਾ ਸਮਾਂ ਹੰਢਾ ਲਾਂਗੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ ਡੰਡਾ ਲੈਣ ਤਰੱਕੀ ਯਾਰ ਕੀ ਤਰੱਕੀ ਤੋਂ ਕਰਨਾ ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ ਬਿਲਕੁਲ ਤਰੱਕੀ ਕਰੋ ਜੀ ਨਵਾਂ ਯੁੱਗ ਆ ਗਿਆ ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ ਨਹੀਂ ਬਾਈ ਹਾਂ ਬਿਲਕੁਲ ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ ਤਰੱਕੀ ਤੋਂ ਕੀ ਕਰਾਵਾਂਗੇ ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ ਚਾਹੇ ਪਾਣੀ ਪਾਉਣਾ ਹੋਵੇ ਚਾਹੇ ਨਵੇਂ ਬੂਟੇ ਲਾਉਣੇ ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ ਬਸ ਠੀਕ ਹੈ ਅਸੀਂ ਵੀ ਮਾਰਿਆ ਕਰਾਂਗੇ ਬਾਈ ਜਿਹੜਾ ਜਿਉਂਦੇ ਬਾਦੇ ਰਹੋ ਬਾਈ ਆ ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ ਵਧੀਆ ਸਮਾਜ ਦੇ ਲਈ ਸੋਚਦੇ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ ਦਰਖਤ ਲਾ ਸਕੀਏ ਤੇ ਜਿਹੜਾ ਵਾਤਾਵਰਨ ਹੈ ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ ਸਾਨੂੰ ਤਰੱਕੀ ਦਾ ਨਹੀਂ ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ ਆਪਣੇ ਚੇਅਰਮੈਨ ਹੋਰਾਂ ਕੋਲੇ ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ ਹਾਂਜੀ ਗੱਲ ਇਹ ਹੈ ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ ਪਿੰਡ ਵੀ ਅੱਜ ਲੱਗੇ ਪਏ ਨੇ ਦੋ ਬੰਦੇ ਇੱਥੇ ਲਾਏ ਹੋਏ ਨੇਗੇ ਬਾਕੀ ਆ ਮੁੰਡੇ ਤੁਸੀਂ ਆ ਕੇ ਸਾਰੇ ਭਰਾ ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇਗੇ ਹਨਾ ਰਾਜ ਹੋਣਾ ਆਪਣਾ ਇੱਥੇ ਨਾ ਇੱਥੇ ਆਪਣੀ 3 ਏਕੜ ਜ਼ਮੀਨ ਆ ਉਹ ਦੇਖ ਲੈ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ ਇੱਥੇ ਪਿੰਡ ਤੋਂ ਦੂਰ ਆ ਇੱਥੇ ਕਿ ਜ਼ਮੀਨ ਆ ਦਰਖਤ ਦੇਖਾ ਕਿੰਨੇ ਲਾਏ ਖੜੇ ਕਾਲੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ ਵਧੀਆ ਬਾਈ ਉਹ ਵਿਚਾਲੇ ਖੜੀਆਂ ਜ਼ਮੀਨ ਦੇ ਉਹ ਖੜੀਆਂ ਨੇਗੀਆਂ ਆ ਜਿਹੜੇ ਇੱਥੇ ਤਾਹਾਂ ਲਾਏ ਨੇ ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ ਕਿੰਨਾਂ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਦੇ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਜਾਣਗੇ ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ ਇੱਥੇ ਜਿਹੜੇ ਦਰਖਤ ਨੇਗੇ ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ
ਨਵਾਂ ਇੱਥੇ ਕੋਈ ਨਹੀਂ ਲਾਇਆ, ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ। ਹਾਂ ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ ਹੁਣ ਦੁਬਾਰੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਹਾਂ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10000 ਦਰਖਤ ਲਾਉਣਾ ਬਹੁਤ ਸੌਖਾ ਹੈ, ਹਾਂ ਪਾਲਣਾ ਬਹੁਤ ਔਖਾ। ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ ਜਿਵੇਂ ਮੰਤਰੀ ਹੈ, ਹਾਂ ਮੰਤਰੀ ਦੀ ਫੋਟੋ ਖਿਚਾ ਲੈਂਦੇ, ਫੋਟੋ ਖਿਚਾ ਲੈਂਦੇ ਆ। ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਹਾਂ ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ, ਹਾਂ ਉਹ ਕੰਮ ਸੌਖਾ, ਆਹ ਕੰਮ ਬੜਾ ਔਖਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਉਹਦੀ ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਜੇ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਨੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦਿੰਦੇ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ, ਉਹ ਪਰੌਣਿਆਂ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ, ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਆਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ, ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਆਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ ਹੈ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਇਹ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਇੱਥੇ ਵੀ ਲਾ ਦੇ। ਹਾਂ ਟੈਂਪਰੇਚਰ ਦਾ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਅੱਛਾ ਸਾਰੇ ਚਲਾਤੇ, ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ, ਵਿੱਚ ਫਲਾਂ ਲਾਵਾਂਗੇ। ਸਾਰੇ ਇੱਥੇ ਨੇ, ਨਿੰਮ ਨੇ, ਬੋਹੜ ਨੇ, ਤੇ ਪਿੱਪਲ ਨੇ, ਵਿਚਾਰ। ਅੱਛਾ
ਵੱਟ ਲਈ ਟਿਊਬ ਓਏ ਪਾ ਦੇ ਬਾਈ ਪਾ ਦੇ ਪਾ ਦੇ ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ ਆ ਬਾਈ ਪਾ। ਆ ਦੇਖ ਲਓ ਬਾਈ ਮੇਨ ਤਾਂ ਹਨਾ ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ, ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਪਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਤਾਂ ਦੇ ਸਾਡੇ ਆਪ ਦੇ ਬੰਦੇ ਨੇ ਜਿਹੜਾ ਹੋਰ ਹੁਣ ਗਵਾਂਢੀ ਨੇ ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਿੰਨੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਯਾਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉਸ ਤੋਂ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਪੰਨੇ। ਹੁਣ ਨਾ ਲੋ ਚੱਲਦੀ ਆ ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਕੇ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਪਿਆਂ ਦੇ ਲੋ ਚੱਲਦੇ ਨੇ। ਹਾਂ ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ ਦੇਖੋ ਬਾਈ ਇਹਨੇ ਮੇਨ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਆ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚ ਲਾਏ ਹੋਏ ਨੇ। ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਬਣ। ਉਹ ਕਹੀ ਚੱਕੀ ਫਰਵਾਈ ਸਾਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਲਾ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੋ। ਦੇਖ ਸਕਦੇ ਹੋ ਬਾਈ ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ। ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਚਾਹੇ। ਇਹ ਬਜ਼ੁਰਗ ਨੇ ਦੇਖੋ। ਜਿਹੜਾ ਵੀ ਆ ਬੰਦਾ ਦਿਖਾ ਯਾਰ, ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਸਾਜੇ ਪੈਸੇ ਲਾਉਂਦਾ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਐ ਤੇ ਹੋਰ ਪਾ ਇੱਕ ਬਾਲਟੀ ਹੋਰ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹੱਥ ਆ ਜਾਣਾ। ਹਾਂ ਹਫ਼ਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ। ਹੁਣ ਲੈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ।
ਉਹ ਆਪ ਸਾਹਮਣੇ ਚੱਪ ਕੇ ਦੇਖੀ ਆ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਟੈਕਸੀ ਹੈਗੀ ਆਉਣੇ ਯਾਰ ਇੱਕ ਖਰਾਬ ਕਰਾਤੀ ਆ ਜਿਹੜਾ ਗੁੱਲਾ ਉਹ ਕਿੰਨੇ ਸਾਈਡ ਪੈਕ ਪਾਉਂਦੀ ਯਾਰ ਨਾ ਆਪਣੇ ਕੋਲ ਹੈਗੇ ਟੈਂਕੀ ਹੁੱਕ ਟੁੱਟ ਗਈ ਉਹਦੀ ਹੁੱਕ ਟੁੱਟ ਗਈ ਉਹਦੀ ਟੈਂਕੀ ਦੀ ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਫੋਨ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਾਸਤੇ ਵਿੱਚ। ਤਾਂ ਹੁਣ ਦਿਖੀ ਜਾਂਦਾ ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦਿਖਦਾ ਬੰਦਾ ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ, ਪਾਣੀ ਹਵਾ ਮਿੱਟੀ ਤਿੰਨ ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਤਿੰਨੇ ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਤਾਂ ਰਹੇ ਨਹੀਂ, ਦਰਖਤ ਵੱਢਣ ਦਾ ਨਾ ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ, ਲੋੜ ਤਾਂ ਆ ਚੀਜ਼ਾਂ ਦੀ ਹੈ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣਾ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਨਵਾਂ ਯੁੱਗ ਆ ਗਿਆ। ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ ਨਹੀਂ ਬਾਈ। ਹਾਂ ਬਿਲਕੁਲ, ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ ਤਰੱਕੀ ਤੋਂ ਕੀ ਕਰਾਵਾਂਗੇ। ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਵੱਧਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ ਲਾਏ ਹੋਏ ਨੇ। ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਰਾਜ ਹੋਣਾ ਆਪਣਾ ਇੱਥੇ ਨਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ, ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ। ਦਰਖਤ ਦੇਖਾ ਕਿੰਨੇ ਲਾਏ ਖੜੇ ਨੇ, ਕਾਲੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਤਾਂ ਦੇ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ 10 ਮਹੀਨੇ ਤੱਕ ਨਵੇਂ ਦਰਖਤ ਬੋਲ ਆ ਗਏ। ਅੱਛਾ, ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ। ਗਰਾਊਂਡ 'ਚ ਲਾਏ ਹੋਏ ਨੇਗੇ, ਹੋਰ ਥਾਵਾਂ 'ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ, ਜਿਹੜੇ ਹੁਣ ਚੱਲਣੇ ਨੇ। ਹੁਣ ਤਾਂ ਉਹਨਾਂ 'ਚ ਪਾਣੀ ਪਾਈ ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ, ਪਾਲਣਾ ਬਹੁਤ ਔਖਾ। ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ ਜਿਵੇਂ ਮੰਤਰੀ ਨੇ ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ। ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖਫਾ ਖੂਨ। ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖਪਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ। ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ। ਤੇ ਆ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਣੇ ਆ ਯਾਰ ਹਨਾ,
ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆਹ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਆ, ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਅੱਜ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਇੱਥੇ ਹੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ। ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ, ਵਿੱਚ ਫਲਾਂ ਲਾਵਾਂਗੇ। ਸਾਰੇ ਇੱਥੇ ਨੇ, ਨਿੰਮ ਨੇ, ਬੋਲ ਨੇ, ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਟ ਲਈ ਟਿਊਬ ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ, ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ। ਪਾ ਬਾਈ ਪਾ। ਆ ਦੇਖ ਲਓ ਬਾਈ ਮਿਹਨਤਾਂ ਹਨਾ, ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ, ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਭਾਨੇ, ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ, ਉਹ ਕੁਛ ਤਾਂ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਡੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਿੰਨੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ ਦਾ
ਹਰ ਇੱਕ ਮੈਂ ਮਤਲਬ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਚਾਚਾ ਕਿੱਥੇ? ਗਾਹਾਂ ਸੌਣ ਚ ਲਾਉਣੇ ਆ ਪੰਨੇ। ਹੁਣ ਨਾ ਲੋ ਚੱਲਦੀ ਆ। ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਲਓ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਪਿਆਂ ਦੇ ਲੋ ਚੱਲਦੇ ਨੇ। ਮੈਨੂੰ ਲੱਗਦਾ ਹਾਂ ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ, ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆਹ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਬਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਤੇ ਲਾਏ ਹੋਏ ਨੇ। ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਤੋਂ ਉਹ ਕਹੀ ਚੱਕੀ ਫਰਵਾਈ ਸਾਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਲਾ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਪੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੋ। ਦੇਖ ਸਕਦੇ ਹੋ ਬਾਈ, ਪਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹਨੇ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ, ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ। ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ। ਆਪਣਾ ਕਹੇ ਇਹ ਬਜ਼ੁਰਗ ਨੇ ਦੇਖੋ। ਜਿਹੜਾ ਵੀ ਆਹ ਮੁੰਡਾ ਦਿਖਾ ਯਾਰ, ਆਹ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਆਉਂਦਾ। ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਹਾਂ ਜੀ ਪੈਸੇ ਲਾਉਂਦਾ। ਅੱਛਾ ਯਾਰ ਦੇਖੋ, ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਪੂਰਾ ਕਰਨਾ ਜੀ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਐ ਤੇ ਹੋਰ ਪਾ ਇੱਕ ਬਾਲਟੀ ਕੋਈ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫ਼ਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ। ਹੁਣ ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਾਡਾ। ਉਹ ਆਪ ਆਮਣੇ ਜੱਪ ਕੇ ਦੇਖੀਆਂ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਟੈਕਸੀ ਹੈਗੀ ਆਉਣੇ ਯਾਰ, ਇੱਕ ਖਰਾਬ ਕਰਾਤੀ ਆ ਜਿਹੜਾ ਗੁੱਲਾ ਕਿੰਨੇ ਸਾਈਡ ਪੈਕ ਪਾਉਂਦੀ ਆ। ਨਾ ਆਪਣੇ ਕੋਲ ਹੈਗੇ ਟੈਂਕੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਹੁਣ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਸਤੇ ਵਿੱਚ। ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕੋਈ। ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ
ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਾਂ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ, ਹਾਂ ਪਾਣੀ, ਹਵਾ, ਮਿੱਟੀ, ਤਿੰਨ ਚੀਜ਼ਾਂ ਵੱਲ ਦੇਖੇ। ਹਾਂ ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ ਹੂੰ ਤਿੰਨੇ ਚੀਜ਼ਾਂ ਵੱਲ ਦੇਖੇ। ਹੂੰ ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਹਾਂ ਤਾਂ ਆਹ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਾਂ ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਦਾ ਰਹੇ ਨਹੀਂ, ਦੇਹ ਦਰਖਤ ਵੱਢਣ ਦਾ, ਦਰਖਤ ਵੱਢਣ ਦਾ ਜ਼ੋਰ ਹੈ ਨਾ। ਅੱਜ ਪਾਣੀ ਜਾਂ ਪਾਣੀ ਬੰਦਾ ਪੀ ਨਹੀਂ ਸਕਦਾ। ਹੂੰ ਘਰਾਂ ਦੇ ਵਿੱਚ ਕੈਂਸਰ ਵੱਧ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਆ ਚੀਜ਼ਾਂ ਦੀ ਹੈ। ਬਿਲਕੁਲ ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲੈਣ, ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਹਾਂ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਦਿਨ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਬਾਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ, ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ, ਦੋ ਇੱਥੇ ਲਾਏ ਹੋਏ ਨੇ। ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਹਾਂ ਰਾਜ ਹੋਣਾ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਂ। ਇੱਥੇ ਜਿਹੜੀ ਆ ਇੱਧਰ ਦੂਰ ਆ, ਹਾਂ ਇੱਥੇ ਪਿੰਡ ਤੋਂ ਦੂਰ ਆ, ਇੱਥੇ ਜ਼ਮੀਨ ਆ। ਦਰਖਤ ਦੇਖਾ ਕਿੰਨੇ ਲਾਏ ਖੜੇ ਨੇ, ਕਾਲੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ ਨੂੰ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਜਿਹੜੇ ਚੱਲੇ ਪਏ ਨੇ, ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਜਾਣਗੇ। ਅੱਛਾ, ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਨਾ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ, ਪਿਛਲੀ ਵਾਰ 1000 ਦਰਖਤ ਲਵਾਇਆ। ਹਾਂ ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਤੇ ਲਾਵਾਂਗੇ ਹੁਣ ਦੁਬਾਰੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਹਾਂ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ। ਹਾਂ ਪਾਲਣਾ ਬਹੁਤ ਔਖਾ। ਪਾਲਣਾ, ਪਾਣੀ ਪਾਉਣਾ, ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਹੈ, ਮੰਤਰੀ ਦੀ ਫੋਟੋ ਖਿਚਾ ਲੈਂਦੇ ਆ, ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ। ਹਾਂ ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਹਾਂ ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ। ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਡ ਦਾ ਗੇਅਰ ਫਸ ਜਾਂਦਾ, ਟਰੈਡ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਜੇ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦਿੰਦੇ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ। ਉਹ ਪ੍ਰਾਹੁਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ। ਤੇ ਆ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ।
ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਆ ਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਆਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਇੱਥੇ ਵੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ। ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿ ਨਵੇਂ ਹੋਰ ਲਾਵਾਂਗੇ। ਅੱਛਾ, ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ। ਵਿੱਚ ਫਲਾਂ ਲਾਵਾਂਗੇ। ਸਾਲੇ ਇੱਥੇ ਨੇ ਨਿੰਮ ਨੇ, ਬੋਹੜ ਨੇ, ਤੇ ਪਿੱਪਲ ਨੇ, ਕਿ ਚਾਹ ਜਾਤੀ। ਅੱਛਾ ਕੱਟ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ, ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ। ਆ ਬਾਈ ਪਾ, ਆ ਦੇਖ ਲਓ ਬਾਈ ਮਿਹਨਤ ਹਨਾ, ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ, ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਭਾਨੇ, ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ, ਉਹ ਕੁਛ ਦੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਦੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਤੇ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਗਾਹਾਂ ਸੌਣ ਚ ਲਾਉਣੇ ਆ ਭਾਨੇ। ਹੁਣ ਨਾ ਲੋ ਚੱਲਦੀ ਆ, ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਕੇ ਹਾਂ, ਜੇ ਹੁਣ ਹੋਰ ਲਾਵਾਂਗੇ, ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ, ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੁੰਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚਲੋ ਬਾਈ,
ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਈ, ਆ ਦੇਖ ਸਕਦੇ ਹੋ ਆ ਗਿਆ ਉਹ ਬਰੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਤੇ ਲਾਏ ਹੋਏ ਨੇ, ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਕੋਲ। ਉਹ ਕਹੀ ਚੱਕੀ ਫਿਰਵਾਈ ਠੰਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ, ਇਹ ਤਾਂ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੋ। ਦੇਖ ਸਕਦੇ ਹੋ ਬਾਈ ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ, ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ, ਜਿਹੜਾ ਵੀ ਆ ਬੰਦਾ ਦਿਖਾ ਯਾਰ, ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਕੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਹਾਂ ਜੀ ਪੈਸੇ ਲਾਉਂਦਾ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਪੂਰਾ ਦਿਨ ਆ ਗਿਆ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਐ ਤੇ ਹੋਰ ਪਾ ਇੱਕ ਬਾਲਟੀ ਹੋਰ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ। ਹੁਣ ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਛੱਡੀ ਰਹੋਗੇ ਸਾਡਾ। ਉਹ ਆਪ ਆਮਣੇ ਕੱਪ ਕੇ ਦੇਖੀ ਆ ਮੜਾ ਜੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਟੈਕਸੀ ਹੈਗੀ ਆਉਣੇ ਯਾਰ, ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਲਿਆ ਬਾਈ। ਉਹ ਦੋਨੇ ਸਾਈਡ ਪ੍ਰੈਸ ਆਉਂਦੀ ਹੈ। ਨਾ ਆਪਣੇ ਕੋਲ ਹੈਗੀ ਟੈਂਕੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਹੁਣ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਾਸਤੇ ਵਿੱਚ? ਸਮਾਜ ਨੂੰ ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕੋਈ। ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਾਂ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ। ਹਾਂ ਪਾਣੀ, ਹਵਾ, ਮਿੱਟੀ, 3 ਚੀਜ਼ਾਂ ਵੱਲ ਦੇਖੇ। ਹਾਂ। ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ 3 ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਹਾਂ ਤਾਂ 3 ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਾਂ ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਤਾਂ ਰਹੇ ਨਹੀਂ, ਦਰਖਤ ਵੱਢਣ ਦਾ ਜ਼ੋਰ ਹੈ ਨਾ। ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਆ ਚੀਜ਼ਾਂ ਦੀ ਹੈ। ਬਿਲਕੁਲ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ। ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਦਿਨ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ।
ਜਿਉਂਦੇ ਵੱਧਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ, ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ, 2 ਬੰਦੇ ਇੱਥੇ ਲਾਏ ਹੋਏ ਨੇਗੇ, ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇਗੇ ਹਨਾ। ਹਾਂ ਰਾਜ ਹੋਣਾ ਆਪਣਾ ਇੱਥੇ ਨਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ, ਹਾਂ ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ, ਦਰਖਤ ਦੇਖਾ ਕਿੰਨੇ ਦਾ ਏਕੜ ਸਾਡੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ, ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਦੇ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਲਾਗੇ। ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ ਨਾ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ, ਹਾਂ ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ ਹੁਣ ਦੁਬਾਰਾ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਹਾਂ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10000 ਦਰਖਤ ਲਾਉਣਾ ਬਹੁਤ ਸੌਖਾ ਹੈ, ਹਾਂ ਪਾਲਣਾ ਬਹੁਤ ਔਖਾ। ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ ਜਿਵੇਂ ਮੰਤਰੀ ਹੈ, ਹਾਂ ਮੰਤਰੀ ਦੀ ਫੋਟੋ ਖਿਚਾ ਲੈਂਦੇ ਆ, ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਹਾਂ ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ, ਹਾਂ ਉਹ ਕੰਮ ਸੌਖਾ, ਆਹ ਕੰਮ ਬੜਾ ਔਖਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਜੇ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਨੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ, ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਆ, ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ, ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੋਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਅੱਜ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ।
ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਪਿੱਛੋਂ ਖੋਲਿਆ ਨਾ ਆ ਸਾਰੇ ਦੇਖਾਂ ਦੇ ਬਾਦੀਆਂ ਪਹਿਲਾਂ ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ। ਇੱਥੇ ਵੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ। ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ। ਵਿੱਚ ਫਲਾਂ ਲਾਵਾਂਗੇ। ਹੂੰ ਸਾਰੇ ਖੇਏ ਨੇ, ਨਿੰਮ ਨੇ, ਬੋਲ ਨੇ ਹੂੰ ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਟ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਹੋਈ ਛੋਟੀ ਆ। ਆ ਬਾਈ ਪਾ। ਆ ਦੇਖ ਲਓ ਬਾਈ ਮਿਹਨਤਾਂ ਹਨਾ, ਜਿਹੜੇ ਬੰਦਿਆਂ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਪਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਸਾਰੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਡੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਿੰਨੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋ ਖੜੇ ਨੇ। ਹਾਂ ਉਸ ਤਾਂ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਪੰਨੇ। ਹੁਣ ਨਾ ਲੋ ਚੱਲਦੀ ਆ, ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਪਿਆਂ ਦੇ ਲੋ ਚੱਲਦੇ ਨੇ। ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦਿੰਦਾ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚ ਲਾਏ ਹੋਏ ਨੇ। ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਦਿਖਾਉਣਾ। ਉਹ ਕਹੀ ਕੱਚੀ ਫਰਵਾਲੀ ਠੰਡਾ ਤਾਂ ਜੀ ਮੜੇ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਲਾ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੇ। ਦੇਖ ਸਕਦੇ ਹੋ ਬਾਈ, ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ, ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹਨੂੰ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ
ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਵੇਂ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਆ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਹਾਂ ਇਹ ਬਜ਼ੁਰਗ ਨੇ ਦੇਖੋ। ਆਹ ਮੁੰਡਾ ਦਿਖਾ ਯਾਰ, ਆਹ ਮੁੰਡਾ ਯਾਰ, ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ। ਹਾਂ ਜੀ ਪੈਸੇ ਲਾਉਂਦਾ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਐ ਤੂੰ ਹੋਰ ਪਾ ਇੱਕ ਬਾਲਟੀ ਕੋਈ ਐਤਵਾਰ ਤੱਕ ਰੰਗ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਾਡਾ। ਉਹ ਆਪ ਆਮਣੇ ਦੱਬ ਕੇ ਦੇਖੀ ਆ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਆਉਣੇ ਯਾਰ ਇੱਕ ਖਰਾਬ ਖਰਾਬੀ ਆ ਜਿਹੜਾ ਗੁੱਲਾ ਨਾ ਆਪਣੇ ਕੋਲ ਹੈਗੇ ਟੈਂਕੀ। ਹੁੱਕ ਟੁੱਟ ਗਈ ਉਹਦੀ, ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਹੁਣ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਲਾਸਟ ਦੇ ਵਿੱਚ। ਤਾਂ ਹੁਣ ਦਿਖੀ ਜਾਂਦਾ ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ। ਪਾਣੀ, ਹਵਾ, ਮਿੱਟੀ, ਤਿੰਨ ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ ਤਿੰਨੇ ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਤਾਂ ਰਹੇ ਨਹੀਂ, ਦੇ ਦਰਖਤ ਵੱਢਣ ਦੇ ਦਰਖਤ ਵੱਢਣ ਦੀ ਨਾ। ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਆ ਚੀਜ਼ਾਂ ਦੀ ਹੈ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲੈਣ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ ਹਾਂ ਬਿਲਕੁਲ, ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ ਤਰੱਕੀ ਤੋਂ ਕੀ ਕਰਾਵਾਂਗੇ। ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਵੱਧਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ, ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ ਦੋ ਇੱਥੇ ਲਾਏ ਹੋਏ ਨੇ। ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ, ਹਨਾ। ਰਾਜ ਹੋਣਾ ਆਪਣਾ ਇੱਥੇ ਨਾ ਆਪਣਾ
ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਹਾਂ ਇੱਥੇ ਜਿਹੜੀ ਆ ਇੱਧਰ ਦੂਰ ਆ, ਹਾਂ ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ, ਦਰਖਤ ਦੇਖਾ ਕਿੰਨੇ ਦਾ ਏਕੜ ਹੈ ਸਾਡੀਆਂ, ਇੱਕ ਡਾਣੀ ਵੀ ਨਹੀਂ ਵੱਢਣ ਦਾ ਕਿਸੇ ਵਧੀਆ ਬਾਈ। ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਹੂੰ ਆ ਜਿਹੜੇ ਇੱਥੇ ਤਾਹਾਂ ਲਾਏ ਨੇ ਆ, ਪੂਰਾ ਜੰਗਲ ਬਣਾਉਣਾ ਇਹਨਾਂ ਨੂੰ, ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਦੇ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਲਾਗੇ। ਅੱਛਾ, ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਨਾ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ, ਹਾਂ ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਚਲਾਵਾਂਗੇ ਹੁਣ ਦੁਬਾਰੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਹਾਂ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਾ ਦਰਖਤ ਲਾਉਣਾ ਬਹੁਤ ਸੌਖਾ ਹੈ, ਹਾਂ ਪਾਲਣਾ ਬਹੁਤ ਔਖਾ। ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਹੈ, ਹਾਂ ਮੰਤਰੀ ਦੀ ਫੋਟੋ ਖਿਚਾ ਲੈਂਦੇ, ਫੋਟੋ ਖਿਚਾ ਲੈਂਦੇ ਆ। ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਹਾਂ ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ, ਹਾਂ ਉਹ ਕੰਮ ਸੌਖਾ, ਆਹ ਕੰਮ ਬੜਾ ਔਖਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਉਹਦੀ ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਆਉਂਦੇ ਦੇਖਿਆ ਨਾ, ਅੱਜ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਸਿੱਧੀ ਕਰਦੇ ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ, ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ, ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਆ ਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ, ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਇਹ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਇੱਥੇ ਹੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ। ਮਤਲਬ ਇੰਨਾ ਗਰਮੀ ਪੈਣ ਲੱਗੀ, ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ
ਆ ਤਾਂ ਨਗਰੋ ਤੱਕ ਦੇ ਦਿੰਦਾ ਬਸ ਉਤਰੇ ਵੀ ਲਾਤਾ ਮੜਾ ਹੁਣ ਇੱਕ ਕੰਮ ਚੱਲ ਪਏ ਕਰਾਂ ਜਿਹੜਾ ਕੰਮ ਚੱਲ ਪਿਆ ਨਾ ਫਿਰ ਉਹ ਸਾਰਾ ਮਗਰੋਂ ਪਾਉਣ ਲੱਗ ਪਿਆ। ਕਿੰਨੀ ਦੂਰ ਤੱਕ ਨੇ ਇਹ ਸਾਰੇ? ਦੇਖੀ ਕਿੱਥੇ ਹੋਏ ਇਹ ਹੈਗਾ 3.5 ਏਕੜ ਨੂੰ ਹੈਗਾ। ਅੱਛਾ ਸਾਰੇ ਚਲਾਤੇ? ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ ਜੀ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹੈ ਨਾ? ਵਿੱਚ ਖੜਾਂ ਲਾਵਾਂਗੇ। ਹੂੰ ਇਹ ਸਾਰੇ ਇੱਥੇ ਹੈਗੇ ਨੇ, ਨਿੰਮ ਨੇ, ਬੋਹੜ ਨੇ ਹੂੰ ਤੇ ਪਿੱਪਲ ਨੇ ਤੇ ਚਾਹ ਜਾਤੀ। ਅੱਛਾ ਵੱਟ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਆ ਪਰਨਾ ਨਾਲ ਠੀਕ ਹੈ। ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ? ਆ ਬਾਈ ਪਾ। ਆ ਦੇਖ ਲਓ ਬਾਈ, ਮੇਨ ਤਾਂ ਹਨਾ ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ, ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਪਾਨੇ, ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਦੇ ਸਾਡੇ ਆਪ ਦੇ ਬੰਦੇ ਨੇ ਜਿਹੜਾ ਹੋਰ ਹੁਣ ਕਮਾਂਦੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ ਹਾਂ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਪੰਨੇ? ਹੁਣ ਨਾ ਲੋ ਚੱਲਦੀ ਆ ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਕੇ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ, ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟਦੁਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬਰੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਤੇ ਲਾਏ ਹੋਏ ਨੇ ਬੋਹੜ ਪਿੱਪਲ। ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਕੋਲ ਉਹ ਕਹੀ ਚੱਕੀ ਫਰਵਾਈ ਸਾਡਾ ਤਾਂ ਜੀ ਮੜੇ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਂ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੇ। ਦੇਖ ਸਕਦੇ ਹੋ ਬਾਈ, ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ, ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ। ਜਿਹੜਾ ਵੀ ਆ ਬੰਦਾ ਦਿਖਾ ਯਾਰ, ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਸਾਜੀ ਪੈਸੇ ਲਾਉਂਦਾ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰ
ਕਰਨ ਵਾਲੇ ਭਰਾ ਹਨਾ। ਪੂਰਾ ਦਿਨ ਲੱਗੇ ਫੋਨ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਐ ਤੇ ਹੋਰ ਪਾ ਇੱਕ ਬਾਲਟੀ ਹੋਰ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹੱਥ ਆ ਜਾਣਾ। ਹਾਂ ਹਫ਼ਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਛੱਡੀ ਰਹੋਗੇ ਸਰਦਾ। ਉਹ ਆਪ ਆਮਣੇ ਕੱਪ ਕੇ ਦੇਖੀਆਂ ਮੜਾ ਜੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਟੈਕਸੀ ਹੈਗੀ ਆਉਣੇ ਯਾਰ ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਦੋਨੇ ਸਾਈਡ ਪ੍ਰੈਸ ਪਾਉਂਦੀ ਹੈ। ਨਾ ਆਪਣੇ ਕੋਲ ਹੈਗੀ ਟੈਂਕੀ ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਫੋਨ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਸਤੇ ਵਿੱਚ। ਸਮਾਜ ਨੂੰ ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ। ਪਾਣੀ, ਹਵਾ, ਮਿੱਟੀ, ਤਿੰਨ ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ ਤਿੰਨੇ ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ। ਅੱਜ ਦਰਖਤ ਤਾਂ ਰਹੇ ਨਹੀਂ, ਦਰਖਤ ਵੱਢਣ ਦਾ ਨਾ ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੱਧ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ, ਲੋੜ ਤਾਂ ਆ ਚੀਜ਼ਾਂ ਦੀ ਹੈ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣਾ, ਤਰੱਕੀ ਯਾਰ ਕੀ ਤਰੱਕੀ ਤੋਂ ਕਰਨਾ। ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਨਵਾਂ ਯੁੱਗ ਆ ਗਿਆ। ਮੈਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ ਹਾਂ ਬਿਲਕੁਲ, ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ ਤਰੱਕੀ ਤੋਂ ਕੀ ਕਰਾਵਾਂਗੇ। ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਜਿਹੜਾ। ਜਿਉਂਦੇ ਵੱਧਦੇ ਰਹੋ ਬਾਈ। ਇਹਨਾਂ ਭਾਨੇ ਹੋਰਾਂ ਦੀ, ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ ਲਾਏ ਹੋਏ ਨੇ, ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਰਾਜ ਹੋਣਾ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲਾ ਜਾ ਕੇ ਗਾਂ। ਇੱਥੇ ਜਿਹੜੀ ਆ ਇੱਧਰ ਦੂਰ ਆ, ਇੱਥੇ ਪਿੰਡ ਤੋਂ ਦੂਰ ਆ, ਇੱਥੇ ਇੱਕ ਜ਼ਮੀਨ ਆ। ਦਰਖਤ ਦੇਖਾ ਕਿੰਨੇ ਲਾਏ ਖੜੇ ਟਾਲੀਆਂ, ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ ਵਧੀਆ ਬਾਈ। ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨਹੀਂ ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਦੇ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਜਾਣਗੇ। ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ। ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਜਿਹੜੇ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ, ਜਿਹੜੇ ਪਿਛਲੇ ਸਾਲ ਵਾਲੇ ਲਾਏ 10000 ਦਰਖਤ ਲਾਉਣਾ ਬਹੁਤ ਸੌਖਾ ਹੈ। ਪਾਲਣਾ ਬਹੁਤ ਔਖਾ। ਪਾਲਣਾ, ਪਾਣੀ ਪਾਉਣਾ, ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ ਜਿਵੇਂ ਮੰਤਰੀ ਨੇ ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ। ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ। ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ
ਹਨਾ ਐਨ ਪੂਰੇ ਖਪਾ ਖੂਨ ਹੋ ਕੇ ਬਾਈ ਹੋਰੀ ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ ਅੱਜ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਯਾਰ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ। ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਣੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਆ, ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਆਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਆਏ ਤੇ ਹੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ। ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ, ਵਿੱਚ ਫਲਾਂ ਲਾਵਾਂਗੇ। ਸਾਰੇ ਇੱਥੇ ਹੈਗੇ ਨੇ, ਨਿੰਮ ਨੇ, ਬੋਲ ਨੇ, ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਢ ਲਈ ਟਿਊਬ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ, ਔਰ ਬਾਲਟੀ ਦੇ ਕਿੱਥੇ ਛੋਟੀ ਆ। ਪਾ ਬਾਈ ਪਾ। ਆ ਦੇਖ ਲਓ ਬਾਈ, ਮਿਹਨਤ ਤਾਂ ਹਨਾ, ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ, ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ।
ਹਾਂ ਭਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਤਾਂ ਸਾਡੇ ਆਪ ਦੇ ਬੰਦੇ ਨੇ ਜਿਹੜਾ ਹੋਰ ਹੁਣ ਕਮਾਂਦੀ ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਵਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਭਾਨੇ? ਹੁਣ ਨਾ ਲੋ ਚੱਲਦੀ ਆ ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਲਓ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਪਿਆਂ ਦੇ ਲੋ ਚੱਲਦੇ ਨੇ। ਹਾਂ ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਤੇ ਲਾਏ ਹੋਏ ਨੇ। ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਉਹ ਕਹੀ ਚੱਕੀ ਫਰਵਾਈ ਖੜਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਲਾ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੇ। ਦੇਖ ਸਕਦੇ ਹੋ ਬਾਈ ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹਨੂੰ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ। ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਹਾਂ ਇਹ ਬਜ਼ੁਰਗ ਨੇ ਦੇਖੋ। ਆ ਮੁੰਡਾ ਦਿਖਾ ਯਾਰ, ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਆਉਣਾ। ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ। ਹੈਂ ਰੋਕ ਲਾ ਐ ਹੋਰ ਪਾ ਇੱਕ ਬਾਲਟੀ ਕੋਈ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ। ਹੁਣ ਲਾਈਟ ਉਹ ਕਹਿੰਦੇ ਗ੍ਰਿਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਾਡਾ। ਉਹ ਆਪ ਆਮਣੇ ਛੱਪ ਕੇ ਦੇਖੀਆਂ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਹੈਗੀ ਆਉਣੇ ਯਾਰ ਇੱਕ ਖਰਾਬ ਕਰਾਤੀ ਜਿਹੜਾ ਗੁੱਲਾ ਕਿੰਨੇ ਸਾਈਡ ਪੈਕ ਪਾਉਂਦੀ ਹੈ। ਨਾ ਆਪਣੇ ਕੋਲ ਹੈਗੇ ਟੈਂਕੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਹੁਣ ਵੀ ਗਰਮ ਹੋਏ ਪਏ ਨੇ।
ਪਾਈ ਚਲੋ ਪਾਈ ਚਲੋ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਸਤੇ ਸਮਾਜ ਵਿੱਚ। ਨੂੰ ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕਹਿੰਦੇ ਖੜਾ ਨਹੀਂ ਦਿਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਗੱਲ ਵੀ ਇਹ ਆ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਾਂ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ, ਹਾਂ ਪਾਣੀ ਹਵਾ ਮਿੱਟੀ ਤਿੰਨ ਚੀਜ਼ਾਂ ਵੱਲ ਦੇਖੇ। ਹਾਂ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਹੂੰ ਤਿੰਨੇ ਚੀਜ਼ਾਂ ਵੱਲ ਦੇਖੇ। ਹੂੰ ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਹਾਂ ਤਾਂ ਆਹ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਾਂ ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਤਾਂ ਰਹੇ ਨਹੀਂ, ਦੇਹ ਦਰਖਤ ਵੱਢਣ ਦੇ ਦਰਖਤ ਵੱਢਣ ਦੇ ਜ਼ੋਰ ਹੈ ਨਾ। ਅੱਜ ਪਾਣੀ ਜਾਂ ਪਾਣੀ ਬੰਦਾ ਪੀ ਨਹੀਂ ਸਕਦਾ। ਹੂੰ ਘਰਾਂ ਦੇ ਵਿੱਚ ਕੈਂਸਰ ਵੱਧ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ, ਲੋੜ ਤਾਂ ਆਹ ਚੀਜ਼ਾਂ ਦੀ ਹੈ। ਬਿਲਕੁਲ ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਪਰ ਮੈਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਹਾਂ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਦਿਨ ਆ, ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਬਾਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ, ਦੋ ਇੱਥੇ ਲਾਏ ਹੋਏ ਨੇ। ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਹਾਂ ਰਾਜ ਹੋਣਾ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਂ। ਇੱਥੇ ਜਿਹੜੀ ਆ ਇੱਧਰ ਦੂਰ ਆ, ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ। ਅੱਜ ਦਰਖਤ ਦੇਖਾ ਕਿੰਨੇ ਦਾ ਏਕੜ ਕਾਲੀਆਂ, ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੱਲਿਆਂ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਜਿਹੜੇ ਚੱਲੇ ਪਏ ਨੇ, ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋਰ ਲਾ ਦੇਣੇ। ਅੱਛਾ, ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਨਾ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ, ਪਿਛਲੀ ਵਾਰ 1000 ਦਰਖਤ ਲਵਾਇਆ। ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਚਲਾਵਾਂਗੇ ਹੁਣ ਦੁਬਾਰੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਜਿਹੜੇ ਹੁਣ ਚੱਲਣੇ ਨੇ, ਹੁਣ ਤਾਂ ਉਹਨਾਂ 'ਚ ਪਾਣੀ ਪਾਈ, ਜਿਹੜੇ ਪਿਛਲੇ ਸਾਲ ਵਾਲੇ ਲਾਏ 10,000 ਦਰਖਤ ਲਾਉਣਾ ਬਹੁਤ ਸੌਖਾ ਹੈ। ਹਾਂ ਪਾਲਣਾ ਬਹੁਤ ਪਾਲਣਾ, ਪਾਣੀ ਪਾਉਣਾ, ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਹੈ, ਮੰਤਰੀ ਦੀ ਫੋਟੋ ਖਿਚਾ ਲੈਂਦੇ ਆ, ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ। ਹਾਂ ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਹਾਂ ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ। ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਡ ਦਾ ਗੇਅਰ ਫਸ ਜਾਂਦਾ, ਟਰੈਡ ਵੀ HMT ਹੈ ਹਨਾ, ਐਨ ਪੂਰੇ ਖੱਪਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਸੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਨੀ ਟੂਬ ਨੂੰ ਖੋਲੀ ਨਾ, ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ। ਉਹ ਪਰੌਣਿਆਂ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ। ਤੇ ਆ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ ਚਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ।
ਵੀ ਗਰਮੀ ਜ਼ਿਆਦਾ ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਅੱਜ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ ਢੋਲੀ ਦੇ ਨਾਲ ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਆਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ। ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ ਹੈ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ। ਇੱਥੇ ਵੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ। ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ, ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ। ਵਿੱਚ ਫਲਾਂ ਲਾਵਾਂਗੇ। ਸਾਰੇ ਇੱਥੇ ਨੇ, ਨਿੰਮ ਨੇ, ਬੋਹੜ ਨੇ, ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਕੱਟ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ। ਆ ਬਾਈ ਪਾ। ਆ ਦੇਖ ਲਓ ਬਾਈ ਮਿਹਨਤ ਹਨਾ, ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ, ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਭਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਗਏ ਜਿਹੜੇ ਹਨਾ, ਉਹ ਕੁਝ ਦੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਦੀ ਹਾਂ ਬਾਈ ਦਾ ਕੰਮ। ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਯਾਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਗਾਹਾਂ ਸੌਣ ਚ ਲਾਉਣੇ ਆ ਭਾਨੇ। ਹੁਣ ਨਾ ਲੋ ਚੱਲਦੀ ਆ, ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਲਓ ਹਾਂ ਜੇ ਹੁਣ ਹੋਰ ਲਾਵਾਂਗੇ, ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ
ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟਦੁਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆਹ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ, ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ। ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚ ਲਾਏ ਹੋਏ ਨੇ, ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਭਾਣੇ। ਉਹ ਕਹੀ ਚੱਕੀ ਫਿਰਵਾਈ ਠੰਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ, ਇਹ ਬੰਦਾ ਪੱਕਾ ਹੀ ਰੱਖਦਾ, ਇਹ ਤਾਂ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ, ਤੂੰ ਆਪਦੇ ਪੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੋ। ਦੇਖ ਸਕਦੇ ਹੋ ਬਾਈ, ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ, ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ, ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ, ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ। ਜਿਹੜਾ ਵੀ ਆ ਬੰਦਾ ਦਿਖਾ ਯਾਰ, ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ, ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ। ਖੀਵਾ। ਅੱਛਾ, ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਸਾਜੇ ਪੈਸੇ ਲਾਉਂਦਾ। ਅੱਛਾ ਯਾਰ, ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਪੂਰਾ ਦਿਨ ਆ ਗਿਆ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਐ ਤੇ ਹੋਰ ਪਾ ਇੱਕ ਬਾਲਟੀ ਹੋਰ ਐਤਵਾਰ ਤੱਕ ਰੰਗ ਜਾ ਕਰੂਗਾ। ਰੋਜ਼ ਦਾ ਹੱਥ ਆ ਜਾਣਾ। ਹਾਂ, ਹਫ਼ਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲੈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚੀ ਰਹੋਗੇ ਸਾਡਾ। ਉਹ ਆਪ ਆਮਣੇ ਕੱਪ ਕੇ ਦੇਖੀ ਆ ਮੜਾ ਫੇਰ ਜਾ ਗੱਡੀ ਮੜਾ ਜਾ। ਕਰਦਾ ਨਹੀਂ ਬਾਈ। ਟੈਕਸੀ ਹੈਗੀ ਆਉਣੇ ਯਾਰ, ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਉਹ ਦੋਨੇ ਸਾਈਡ ਪੈਕ ਹੁੰਦੀ ਯਾਰ। ਨਾ ਆਪਣੇ ਕੋਲ ਹੈਗੇ ਟੈਂਕੀ। ਹੁੱਕ ਟੁੱਟ ਗਈ ਉਹਦੀ, ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਹੁਣ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਭਾਨੇ ਕੋਈ ਰਾਸਤੇ ਵਿੱਚ? ਸਮਾਜ ਨੂੰ ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕੋਈ। ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ, ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਨ ਵੱਲ ਦੇਖੇ। ਪਾਣੀ, ਹਵਾ, ਮਿੱਟੀ, 3 ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ 3 ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਤਾਂ 3 ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਤਾਂ ਰਹੇ ਨਹੀਂ, ਦਰਖਤ ਵੱਢਣ ਦਾ
ਨਾ ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ, ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਆ ਚੀਜ਼ਾਂ ਦੀ ਹੈ। ਬਿਲਕੁਲ ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣਾ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਵੱਧਦੇ ਰਹੋ ਬਾਈ। ਇਹਨਾਂ ਭਾਨੇ ਹੋਰਾਂ ਦੀ, ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ, 2 ਬੰਦੇ ਇੱਥੇ ਲਾਏ ਹੋਏ ਨੇਗੇ। ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇਗੇ ਹਨਾ। ਰਾਜ ਹੋਣ ਆਪਣਾ ਇੱਥੇ ਨਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ, ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ, ਦਰਖਤ ਦੇਖਾ ਕਿੰਨੇ ਲਾਏ ਖੜੇ ਟਾਲੀਆਂ, ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਦੇ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋਰ ਲਾ ਦੇਣੇ। ਅੱਛਾ, ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ, ਗਰਾਊਂਡ 'ਚ ਲਾਏ ਹੋਏ ਨੇਗੇ, ਹੋਰ ਥਾਵਾਂ 'ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ, ਜਿਹੜੇ ਹੁਣ ਚੱਲਣੇ ਨੇ, ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ, ਪਾਲਣਾ ਬਹੁਤ ਔਖਾ। ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਨੇ ਫੋਟੋ ਖਿਚਾ ਲੈਂਦੇ ਆ, ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ, ਉਹ ਕੰਮ ਸੌਖਾ। ਆਹ ਕੰਮ ਬੜਾ ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਨੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ, ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਣੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਆ, ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੋਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਅੱਜ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ,
ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ ਤੁਸੀਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੇਖਿਆ, ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ। ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ। ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ। ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ। ਇੱਥੇ ਹੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ। ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ। ਵਿੱਚ ਫਲਾਂ ਲਾਵਾਂਗੇ। ਸਾਲੇ ਇੱਥੇ ਨੇ, ਨਿੰਮ ਨੇ, ਬੋਲ ਨੇ, ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਟ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ। ਪਾ ਬਾਈ ਪਾ। ਆ ਦੇਖ ਲਓ ਬਾਈ ਮਿਹਨਤਾਂ ਹਨਾ। ਜਿਹੜੇ ਬੰਦਿਆਂ ਨੇ ਕੁਦਰਤ ਨੂੰ ਪਿਆਰ ਕਰਨਾ ਹੈ, ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਭਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਸਾਰੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਡੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਿੰਨੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਯਾਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋ ਖੜੇ ਨੇ। ਹਾਂ ਉਸ ਤਾਂ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਭਾਨੇ। ਹੁਣ ਨਾ ਲੋ ਚੱਲਦੀ ਆ। ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝ ਲੈਣ। ਹਾਂ ਜੇ ਹੁਣ ਮੰਨ ਲਓ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਪਿਆਂ ਦੇ ਲੋ ਚੱਲਦੇ ਨੇ। ਮੈਨੂੰ ਲੱਗਦਾ ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ। ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ। ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ ਇਕੱਠੇ ਹੋ ਕੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦਿੰਦਾ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ
ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚਲਾਏ ਹੋਏ ਨੇ ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਤੋਂ ਦਿਖਾਉਣਾ। ਉਹ ਕਹੀ ਚੱਕੀ ਫਰਵਾਈ ਖੜਾ ਤਾਂ ਜੀ ਮੜੀ ਕਹੀ ਨਹੀਂ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਂ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦੇ। 2 ਰੱਖ ਦੋ। ਦੇਖ ਸਕਦੇ ਹੋ ਬਾਈ ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹਨੂੰ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ। ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਆ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ। ਆਹ ਬੰਦਾ ਦਿਖਾ ਯਾਰ, ਆਹ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਆਉਣਾ। ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਫੋਨ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ। ਹੈਂ ਰੋਕ ਲਾ ਅੱਜ ਹੋਰ ਪਾ ਇੱਕ ਬਾਲਟੀ ਕੋਈ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਾਡਾ। ਉਹ ਆਪ ਆਮਣੇ ਚੱਪ ਕੇ ਦੇਖੀਆਂ ਮੜਾ ਫੇਰ ਜਾ ਜੱਪੀ ਮੜਾ ਜਾ। ਕਰਦਾ ਨਹੀਂ ਬਾਈ। ਆਉਣੇ ਯਾਰ ਇੱਕ ਖਰਾਬ ਆ ਜਿਹੜਾ ਗੁੱਲਾ ਨਾ ਆਪਣੇ ਕੋਲ ਹੈਗੇ ਟੈਂਕੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਫੋਨ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਸਤੇ ਵਿੱਚ। ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ। ਪਾਣੀ, ਹਵਾ, ਮਿੱਟੀ, 3 ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ 3 ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਤਾਂ 3 ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਦਾ ਰਹੇ ਨਹੀਂ, ਦਰਖਤ ਵੱਢਣ ਦਾ ਨਾ। ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਆ ਚੀਜ਼ਾਂ ਦੀ ਹੈ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲੈਣ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ। ਤਰੱਕੀ ਕਰੋ ਜੀ, ਨਵਾਂ ਯੁੱਗ ਆ ਗਿਆ। ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਵੱਧਦੇ ਰਹੋ ਬਾਈ। ਇਹਨਾਂ ਭਾਨੇ ਹੋਰਾਂ ਦੀ, ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ।
ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤਾ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ, ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ, 2 ਬੰਦੇ ਇੱਥੇ 2 ਇੱਥੇ ਲਾਏ ਹੋਏ ਨੇਗੇ, ਬਾਕੀ ਆ ਮੁੰਡੇ ਤੁਸੀਂ ਆ ਕੇ ਸਾਰੇ ਭਰਾ ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇਗੇ ਹਨਾ। ਹਾਂ ਰਾਜ ਹੋਣਾ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਹਾਂ ਇੱਥੇ ਜਿਹੜੀ ਆ ਇੱਧਰ ਦੂਰ ਆ, ਹਾਂ ਇੱਥੇ ਪਿੰਡ ਤੋਂ ਦੂਰ ਆ, ਇੱਥੇ ਜ਼ਮੀਨ ਆ, ਦਰਖਤ ਦੇਖਾ ਕਿੰਨੇ ਦਾ ਏਕੜ ਨੇ ਕਾਲੀਆਂ, ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ ਵਧੀਆ ਬਾਈ। ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ, ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਕੁੱਟਾਦੇ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਜਾਣਗੇ। ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ ਨਾ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ, ਗਰਾਊਂਡ ਚ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਚਲਾਵਾਂਗੇ ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਜਿਹੜੇ ਹੁਣ ਚੱਲਣੇ ਨੇ ਹੁਣ ਤਾਂ ਉਹਨਾਂ 'ਚ ਪਾਣੀ ਪਏ, ਜਿਹੜੇ ਪਿਛਲੇ ਸਾਲ ਵਾਲੇ ਲਾਏ 10000 ਦਰਖਤ ਲਾਉਣਾ ਬਹੁਤ ਸੌਖਾ ਹੈ। ਹਾਂ ਪਾਲਣਾ ਬਹੁਤ ਔਖਾ, ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ ਜਿਵੇਂ ਮੰਤਰੀ ਦੀ ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ, ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਡ ਦਾ ਗੇਅਰ ਫਸ ਜਾਂਦਾ, ਟਰੈਡ ਵੀ HMT ਹੈ ਹਨਾ, ਐਨ ਪੂਰੇ ਖਪਾ ਖੂਨ ਹੋ ਕੇ ਬਾਈ ਉਹਦੀ। ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦਿੰਦੇ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ, ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਆ ਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਆਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਇਹ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ।
ਸ਼ੇਅਰ ਕਰੀ ਚੱਲਿਓ ਬਾਈ। ਆਈ ਤੇ ਵੀ ਲਾ ਦੇ। ਤੇਰੇ ਲਈ ਗਰਮ ਹਾਂ ਹਾਂ ਗਰਮ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ। ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ ਜੀ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹੈ ਨਾ। ਵਿੱਚ ਫਲਾਂ ਲਾਵਾਂਗੇ। ਹੂੰ ਸਾਰੇ ਇੱਥੇ ਨੇ, ਨਿੰਮ ਨੇ, ਬੋਹੜ ਨੇ, ਹੂੰ ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਢ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ। ਆ ਬਾਈ ਪਾ। ਆ ਦੇਖ ਲਓ ਬਾਈ, ਮੇਨ ਤਾਂ ਹਨਾ ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ, ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਪਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਦੇ ਸਾਡੇ ਆਪ ਦੇ ਬੰਦੇ ਨੇ ਜਿਹੜਾ ਹੋਰ ਹੁਣ ਕਮਾਂਦੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਗੱਡੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਪੰਨੇ। ਹੁਣ ਨਾ ਲੋ ਚੱਲਦੀ ਆ। ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਕੇ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਜਲਦੀ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ, ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੁੰਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਤੇ ਲਾਏ ਹੋਏ ਨੇ। ਬੂਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਉਹ ਕਹੀ ਕੱਕੀ ਫਰਵਾਈ ਠੰਡਾ ਤਾਂ ਜੀ ਮੜੀ ਕਹੀ ਦੇ 1 ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਂ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੋ। ਦੇਖ ਸਕਦੇ ਹੋ ਬਾਈ, ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹਨੂੰ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ, ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਇਹ ਤਾਏ ਵਰਗੇ ਤੁਹਾਨੂੰ
ਹਾਂ ਮਾਰ ਕੇ ਭਰ ਦੋ ਆਪਣਾ ਕਹੇ ਇਹ ਬਜ਼ੁਰਗ ਨੇ ਦੇਖੋ ਜਿਹੜਾ ਵੀ ਆ ਬੰਦਾ ਦਿਖਾ ਯਾਰ ਆ ਮੁੰਡਾ ਯਾਰ ਇਹ ਮੁੰਡਾ ਆਇਆ ਐਤਵਾਰ ਆਉਂਦਾ ਅੱਛਾ ਐਤਵਾਰ ਦੇ ਦਿਨ ਆ ਗਿਆ ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ ਨਾ ਹਾਂ ਕੀਵਾ ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ ਹਾਂ ਜੀ ਪੈਸੇ ਲਾਉਂਦਾ ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ ਪੂਰਾ ਦਿਨ ਆ ਗਿਆ ਹੁਣ ਵੀ ਬਾਈ ਗਰਮ ਹੋ ਜਾਂਦੇ ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ ਰੋਕ ਲਾ ਐ ਤੇ ਹੋਰ ਪਾ ਇੱਕ ਬਾਲਟੀ ਹੋਰ ਐਤਵਾਰ ਤੱਕ ਲੰਘ ਜਾ ਕਰੂਗਾ ਰੋਜ਼ ਦਾ ਹਫਤਾ ਆ ਜਾਣਾ ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ ਆਪਣੇ ਸਮਾਰ ਕੇ ਭਰਦਾ ਕਰ ਹੁਣ ਲੈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚੀ ਰਹੋਗੇ ਫਿਰ ਉਹ ਆਪ ਆਮਣੇ ਕੱਪ ਕੇ ਦੇਖੀਆਂ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ ਟੈਕਸੀ ਹੈਗੀ ਆਉਣੇ ਯਾਰ ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਵਾਲਿਆ ਬਾਈ ਉਹ ਦੋਨੇ ਸਾਈਡ ਪ੍ਰੈਸ ਪਾਉਂਦੀ ਆ ਨਾ ਆਪਣੇ ਕੋਲ ਹੈਗੀ ਟੈਂਕੀ ਹੁੱਕ ਟੁੱਟ ਗਈ ਉਹਦੀ ਟੈਂਕੀ ਦੀ ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ ਆ ਜਾਓ ਬਾਈ ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ ਫੋਨ ਵੀ ਗਰਮ ਹੋਏ ਪਏ ਨੇ ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਾਸਤੇ ਵਿੱਚ ਤਾਂ ਹੁਣ ਦਿਖੀ ਜਾਂਦਾ ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦੇਖਦਾ ਬੰਦਾ ਬੈਠਾ ਜ਼ਰੂਰ ਦਿਖੂਗਾ ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ ਮੈਂ ਨਹੀਂ ਮੰਨਦਾ ਹਸਪਤਾਲ ਖੋਲਣ ਨੂੰ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ ਪਾਣੀ ਹਵਾ ਮਿੱਟੀ ਤਿੰਨ ਚੀਜ਼ਾਂ ਵੱਲ ਦੇਖੇ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਇਹ ਤਿੰਨੇ ਚੀਜ਼ਾਂ ਵੱਲ ਦੇਖੇ ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ ਹਵਾ ਬਚਾ ਲਓ ਪਾਣੀ ਬਚਾ ਲਓ ਮਿੱਟੀ ਬਚਾ ਲਓ ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ ਅੱਜ ਦਰਖਤ ਤਾਂ ਰਹੇ ਨਹੀਂ ਦਰਖਤ ਵੱਢਣ ਦਾ ਨਾ ਅੱਜ ਪਾਣੀ ਬੰਦਾ ਪੀ ਨਹੀਂ ਸਕਦਾ ਘਰਾਂ ਦੇ ਵਿੱਚ ਕੈਂਸਰ ਵੱਧ ਗਿਆ ਫੈਕਟਰੀਆਂ ਲੈ ਖੋਲਤੀਆਂ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ ਲੋੜ ਤਾਂ ਚੀਜ਼ਾਂ ਦੀ ਹੈ ਪੁਰਾਣਾ ਸਮਾਂ ਹੰਢਾ ਲਾਂਗੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ ਡੰਡਾ ਲਾਣ ਤਰੱਕੀ ਯਾਰ ਕੀ ਤਰੱਕੀ ਤੋਂ ਕਰਨਾ ਤਰੱਕੀ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ ਬਿਲਕੁਲ ਹੈ ਤਰੱਕੀ ਕਰੋ ਜੀ ਨਵਾਂ ਯੁੱਗ ਆ ਗਿਆ ਆਪਾਂ ਤਾਂ ਪੁਰਾਣਾ ਯੁੱਗ ਪਸੰਦ ਹੈ ਨਹੀਂ ਬਾਈ ਹਾਂ ਬਿਲਕੁਲ ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ ਤਰੱਕੀ ਤੋਂ ਕੀ ਕਰਾਵਾਂਗੇ ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ ਚਾਹੇ ਪਾਣੀ ਪਾਉਣਾ ਹੋਵੇ ਚਾਹੇ ਨਵੇਂ ਬੂਟੇ ਲਾਉਣੇ ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ ਬਸ ਠੀਕ ਹੈ ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ ਜਿਉਂਦੇ ਬਾਦੇ ਰਹੋ ਬਾਈ ਆ ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ ਵਧੀਆ ਸਮਾਜ ਦੇ ਲਈ ਸੋਚਦੇ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ ਦਰਖਤ ਲਾ ਸਕੀਏ ਤੇ ਜਿਹੜਾ ਵਾਤਾਵਰਨ ਹੈ ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ ਸਾਨੂੰ ਤਰੱਕੀ ਦਾ ਨਹੀਂ ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ ਆਪਣੇ ਚੇਅਰਮੈਨ ਹੋਰਾਂ ਕੋਲੇ ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ ਹਾਂਜੀ ਗੱਲ ਇਹ ਹੈ ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ ਪਿੰਡ ਵੀ ਅੱਜ ਲੱਗੇ ਪਏ ਨੇ ਦੋ ਬੰਦੇ ਇੱਥੇ ਲਾਏ ਹੋਏ ਨੇ ਬਾਕੀ ਆ ਮੁੰਡੇ ਤੁਸੀਂ ਆ ਕੇ ਸਾਰੇ ਭਰਾ ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ ਰਾਜ ਹੋਣਾ ਆਪਣਾ ਇੱਥੇ ਨਾ ਇੱਥੇ ਆਪਣੀ 3 ਏਕੜ ਜ਼ਮੀਨ ਆ ਉਹ ਦੇਖ ਲੈ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ ਇੱਥੇ ਪਿੰਡ ਤੋਂ ਦੂਰ ਆ ਇੱਥੇ ਕਿ ਜ਼ਮੀਨ ਆ ਦਰਖਤ ਦੇਖਾ ਕਿੰਨੇ ਲਾਏ ਖੜੇ ਸਾਡੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ ਵਧੀਆ ਬਾਈ ਉਹ ਵਿਚਾਲੇ ਖੜੀਆਂ ਜ਼ਮੀਨ ਦੇ ਉਹ ਖੜੀਆਂ ਨਹੀਂਆਂ ਆ ਜਿਹੜੇ ਇੱਥੇ ਤਾਹਾਂ ਲਾਏ ਨੇ ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਲਾਗੇ ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ ਇੱਥੇ ਜਿਹੜੇ ਦਰਖਤ ਨੇਗੇ ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ
ਨਵਾਂ ਇੱਥੇ ਕੋਈ ਨਹੀਂ ਲਾਇਆ, ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ। ਹਾਂ ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ ਹੁਣ ਦੁਬਾਰੇ ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਹਾਂ ਜਿਹੜੇ ਹੁਣ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10000 ਦਾ ਦਰਖਤ ਲਾਉਣਾ ਬਹੁਤ ਸੌਖਾ ਹੈ, ਹਾਂ ਪਾਲਣਾ ਬਹੁਤ ਔਖਾ। ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ ਜਿਵੇਂ ਮੰਤਰੀ ਹੈ, ਹਾਂ ਮੰਤਰੀ ਦੀ ਫੋਟੋ ਖਿਚਾ ਲੈਂਦੇ, ਫੋਟੋ ਖਿਚਾ ਲੈਂਦੇ ਆ। ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਹਾਂ ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ, ਹਾਂ ਉਹ ਕੰਮ ਸੌਖਾ, ਆਹ ਕੰਮ ਬੜਾ ਔਖਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਹੋਰ। ਐਨ ਪੂਰੇ ਖੱਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਉਹਦੀ ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਜੇ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਸਿੱਧੀ ਕਰਦੇ ਉਹ ਵੱਡੇ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ, ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਆ, ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ, ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਆਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ, ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਇਹ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਇੱਥੇ ਹੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ, ਵਿੱਚ ਫਲਾਂ ਲਾਵਾਂਗੇ। ਸਾਲੇ ਇੱਥੇ ਨੇ, ਨਿੰਮ ਨੇ, ਬੋਲ ਨੇ, ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ
ਵੱਟ ਲਈ ਟਿਊਬ ਓਏ ਪਾ ਦੇ ਬਾਈ ਪਾ ਦੇ ਪਾ ਦੇ ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਆ ਪਰਨਾ ਨਾਲ ਠੀਕ ਹੈ ਓਏ ਬਾਲਟੀ ਦੇ ਕਿੱਥੇ ਹੋਈ ਛੋਟੀ ਯਾਰ ਆ ਬਾਈ ਪਾ। ਆ ਦੇਖ ਲਓ ਬਾਈ ਮਿਹਨਤ ਤਾਂ ਹਨਾ ਜਿਹੜੇ ਬੰਦਿਆਂ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਪਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਤਾਂ ਦੇ ਸਾਡੇ ਆਪ ਦੇ ਬੰਦੇ ਨੇ ਜਿਹੜਾ ਹੋਰ ਹੁਣ ਕਮਾਂਦੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਿੰਨੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਯਾਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਸ ਰੁੱਖ ਦਾ ਏਡੇ ਹੋ ਖੜੇ ਨੇ। ਹਾਂ ਉਸ ਤਾਂ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਪੰਨੇ। ਹੁਣ ਨਾ ਲੋ ਚੱਲਦੀ ਆ ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨਦੇ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ ਮੈਨੂੰ ਲੱਗਦਾ। ਹਾਂ ਹਾਂ ਜੱਗੀ ਬਾਈ ਬਣ ਕੇ ਬੰਦਰਾ ਕਰਦੀ ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ। ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ। ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚ ਲਾਏ ਹੋਏ ਨੇ ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਤੋਂ ਦਿਖਾਉਣਾ। ਉਹ ਕਹੀ ਕਿੱਥੇ ਫਰਵਾਈ ਠੰਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਲਾ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ ਦੋ ਰੱਖ ਦੇ। ਦੇਖ ਸਕਦੇ ਹੋ ਬਾਈ ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ। ਇਹ ਹੁੰਦੀਆਂ ਨੇ ਮਿਹਨਤਾਂ। ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ ਪਰ ਯਾਰ ਆਹ ਤੁਹਾਡੀ ਟੀਮ ਆ ਜਿਹੜੀ ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ। ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ। ਜਿਹੜਾ ਵੀ ਆਹ ਮੁੰਡਾ ਦਿਖਾ ਯਾਰ। ਆਹ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ। ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਸ਼ੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਹਾਂ ਜੀ ਪੈਸੇ ਲਾਉਂਦਾ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਪੂਰਾ ਕਰਨਾ ਚਾਹੀਦਾ। ਹੁਣ ਵੀ ਬਾਈ ਗਰਮ ਹੋ ਜਾਂਦੇ। ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਅੱਜ ਹੋਰ ਪਾ ਇੱਕ ਬਾਲਟੀ ਕੋਈ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫ਼ਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਾਡਾ।
ਉਹ ਆਪ ਆਮਣੇ ਚੱਪ ਤੇ ਦੇਖੀ ਆ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਟੈਂਕੀ ਹੈਗੀ ਆਉਣੇ ਯਾਰ ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਨਾ ਆਪਣੇ ਕੋਲ ਹੈਗੇ ਟੈਂਕੀ ਹੁੱਕ ਟੁੱਟ ਗਈ ਉਹਦੀ ਹੁੱਕ ਟੁੱਟ ਗਈ ਉਹਦੀ ਟੈਂਕੀ ਦੀ ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਫੋਨ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਸਤੇ ਵਿੱਚ। ਤਾਂ ਹੁਣ ਦਿਖੀ ਜਾਂਦਾ ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦੇਖਦਾ ਬੰਦਾ ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ, ਪਾਣੀ ਹਵਾ ਮਿੱਟੀ ਤਿੰਨ ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਤਿੰਨੇ ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਤਾਂ ਰਹੇ ਨਹੀਂ, ਦੇ ਦਰਖਤ ਵੱਢਣ ਦੇ ਦਰਖਤ ਵੱਢਣ ਦੀ ਲੋੜ ਹੈ ਨਾ। ਅੱਜ ਪਾਣੀ ਜਾਂ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ, ਲੋੜ ਤਾਂ ਆ ਚੀਜ਼ਾਂ ਦੀ ਹੈ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਬਾਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ ਲਾਏ ਹੋਏ ਨੇ, ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਰਾਜ ਹੋਣਾ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲਾ ਜਾ ਕੇ ਗਾਂ। ਇੱਥੇ ਜਿਹੜੀ ਆ ਇੱਧਰ ਦੂਰ ਆ, ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ। ਦਰਖਤ ਦੇਖਾ ਕਿੰਨੇ ਲਾਏ ਖੜੇ ਨੇ, ਕਾਹਦੀਆਂ ਇੱਕ ਡਾਣੀ ਵੀ ਨਹੀਂ ਵੱਢਣ ਦਾ ਕਿਸੇ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨਹੀਂ ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਦੇ ਜਿਹੜੇ ਚੱਲੇ ਪਏ ਨੇ, ਉਹਨਾਂ ਦੇ ਵਿੱਚ ਪਾਣੀ 10 ਮਹੀਨੇ ਤੱਕ ਨਵੇਂ ਦਰਖਤ ਹੋ ਲਾਗੇ। ਅੱਛਾ, ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਨਾ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ। ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ, ਜਿਹੜੇ ਹੁਣ ਚੱਲਣੇ ਨੇ। ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ, ਪਾਲਣਾ ਬਹੁਤ ਔਖਾ। ਪਾਲਣਾ, ਪਾਣੀ ਪਾਉਣਾ, ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਨੇ ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ। ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖਪਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ। ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ। ਤੇ ਆ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਣੇ ਆ ਯਾਰ ਹਨਾ,
ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆਹ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਆ, ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਅੱਜ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਇੱਥੇ ਹੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ। ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ, ਵਿੱਚ ਫਲਾਂ ਲਾਵਾਂਗੇ। ਸਾਰੇ ਇੱਥੇ ਹੈਗੇ ਨੇ, ਨਿੰਮ ਨੇ, ਬੋਲ ਨੇ, ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਟ ਲਈ ਟਿਊਬ ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ, ਔਰ ਬਾਲਟੀ ਦੇ ਕਿੱਥੇ ਆ ਛੋਟੀ ਆ? ਪਾ ਬਾਈ ਪਾ। ਆ ਦੇਖ ਲਓ ਬਾਈ, ਮਿਹਨਤ ਤਾਂ ਹਨਾ, ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ, ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਭਾਨੇ, ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ, ਉਹ ਕੁਛ ਤਾਂ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਦੀ ਹਾਂ ਬਾਈ ਦਾ ਕੰਮ। ਬਸ ਵਾਤਾਵਰਨ ਕਿੰਨੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ
ਹਰ ਇੱਕ ਮੈਂ ਮਤਲਬ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆਪਾਂ ਨੇ। ਹੁਣ ਨਾ ਲੋ ਚੱਲਦੀ ਆ। ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਲਓ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ, ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਤੇ ਲਾਏ ਹੋਏ ਨੇ। ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਉਹ ਕਹੀ ਚੱਕੀ ਫਰਵਾਈ ਸਾਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਲਾ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੋ। ਦੇਖ ਸਕਦੇ ਹੋ ਬਾਈ, ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹਨੂੰ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ, ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਹਾਂ ਇਹ ਬਜ਼ੁਰਗ ਨੇ ਦੇਖੋ। ਆ ਬੰਦਾ ਦਿਖਾ ਯਾਰ, ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਆਉਣਾ। ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ। ਹੈਂ ਰੋਕ ਲਾ ਐ ਹੋਰ ਪਾ ਇੱਕ ਬਾਲਟੀ ਕੋਈ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ। ਹੁਣ ਲਾਈਟ ਉਹ ਕਹਿੰਦੇ ਗ੍ਰਿਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਾਡਾ। ਉਹ ਆਪ ਆਮਣੇ ਚੱਪ ਕੇ ਦੇਖੀਆਂ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਹੈਗੀ ਆਉਣੇ ਯਾਰ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਨਾ ਆਪਣੇ ਕੋਲ ਹੈਗੀ ਟੈਂਕੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਹੁਣ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਸਤੇ ਵਿੱਚ। ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ
ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਾਂ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ, ਹਾਂ ਪਾਣੀ, ਹਵਾ, ਮਿੱਟੀ, ਤਿੰਨ ਚੀਜ਼ਾਂ ਵੱਲ ਦੇਖੇ। ਹਾਂ ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ ਹੂੰ ਤਿੰਨੇ ਚੀਜ਼ਾਂ ਵੱਲ ਦੇਖੇ। ਹੂੰ ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਹਾਂ ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਾਂ ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਤਾਂ ਰਹੇ ਨਹੀਂ, ਦੇਹ ਦਰਖਤ ਵੱਢਣ ਦੇ ਦਰਖਤ ਵੱਢਣ ਦੇ ਜ਼ੋਰ ਹੈ ਨਾ। ਅੱਜ ਪਾਣੀ ਜਾਂ ਪਾਣੀ ਬੰਦਾ ਪੀ ਨਹੀਂ ਸਕਦਾ। ਹੂੰ ਘਰਾਂ ਦੇ ਵਿੱਚ ਕੈਂਸਰ ਵੱਧ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਆਹ ਚੀਜ਼ਾਂ ਦੀ ਹੈ। ਬਿਲਕੁਲ ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਪਰ ਮੈਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਹਾਂ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਦਿਨ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਵੱਧਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ, ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ, ਦੋ ਇੱਥੇ ਲਾਏ ਹੋਏ ਨੇਗੇ। ਬਾਕੀ ਆ ਮੁੰਡੇ ਤੁਸੀਂ ਆ ਕੇ ਸਾਰੇ ਭਰਾ, ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਹਾਂ ਰਾਜ ਹੋਣਾ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਂ। ਇੱਥੇ ਜਿਹੜੀ ਆ ਇੱਧਰ ਦੂਰ ਆ, ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ। ਆ ਦਰਖਤ ਦੇਖਾ ਕਿੰਨੇ ਦਾ ਏਕੜ ਨੇ। ਕਾਲੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ ਨੂੰ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਦੇ ਜਿਹੜੇ ਚੱਲੇ ਪਏ ਨੇ, ਉਹਨਾਂ ਦੇ ਵਿੱਚ ਪਾਣੀ 2 ਮਹੀਨੇ ਤੱਕ ਨਵੇਂ ਦਰਖਤ ਹੋ ਜਾਣਗੇ। ਅੱਛਾ, ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ, ਪਿਛਲੀ ਵਾਰ 1000 ਦਰਖਤ ਲਵਾਇਆ। ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ। ਸਾਰੇ ਦੇ ਪਾਣੀ ਤੇ ਲਾਵਾਂਗੇ ਹੁਣ ਦੁਬਾਰੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਜਿਹੜੇ ਹੁਣ ਚੱਲਣੇ ਨੇ, ਹੁਣ ਤਾਂ ਉਹਨਾਂ 'ਚ ਪਾਣੀ ਪਾਈ, ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ। ਹਾਂ ਪਾਲਣਾ ਬਹੁਤ, ਪਾਲਣਾ, ਪਾਣੀ ਪਾਉਣਾ, ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਹੈ, ਮੰਤਰੀ ਦੀ ਫੋਟੋ ਖਿਚਾ ਲੈਂਦੇ ਆ, ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ। ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ। ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਡ ਦਾ ਗੇਅਰ ਫਸ ਜਾਂਦਾ, ਟਰੈਡ ਵੀ HMT ਹੈ ਹਨਾ, ਐਨ ਪੂਰੇ ਖੱਪਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਸੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਨੀ ਟੂਬ ਨੂੰ ਖੋਲੀ ਨਾ, ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ, ਸਿੱਧੀ ਐ। ਉਹ ਪਰੌਣਿਆਂ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ। ਤੇ ਆ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਣੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ ਚਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ। ਵੀ ਗਰਮੀ ਜ਼ਿਆਦਾ, ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ, ਇੰਨੀ ਗਰਮੀ ਨੇ ਪੈਣੀ ਹੀ ਨਹੀਂ।
ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਅੱਜ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਆਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ ਹੈ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਇੱਥੇ ਵੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ। ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ, ਵਿੱਚ ਫਲਾਂ ਲਾਵਾਂਗੇ। ਸਾਰੇ ਇੱਥੇ ਨੇ, ਨਿੰਮ ਨੇ, ਬੋਹੜ ਨੇ, ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਟ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ, ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ। ਆ ਬਾਈ ਪਾ, ਆ ਦੇਖ ਲਓ ਬਾਈ ਮਿਹਨਤ ਆ ਹਨਾ, ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ, ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਭਾਨੇ, ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ, ਉਹ ਕੁਝ ਦੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਦੀ ਹਾਂ ਬਾਈ ਦਾ ਕੰਮ। ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਯਾਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਗਾਹਾਂ ਸੌਣ ਚ ਲਾਉਣੇ ਆ ਭਾਨੇ। ਹੁਣ ਨਾ ਲੋ ਚੱਲਦੀ ਆ, ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਲਓ, ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ, ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੁੰਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ,
ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਈ, ਆ ਦੇਖ ਸਕਦੇ ਹੋ ਆ ਗਿਆ ਉਹ ਬਰੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਆ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚ ਲਾਏ ਹੋਏ ਨੇ, ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਭਾਨੇ। ਉਹ ਕਹੀ ਚੱਕੀ ਫਰਵਾਈ ਠੰਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ, ਇਹ ਤਾਲਾ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੋ। ਦੇਖ ਸਕਦੇ ਹੋ ਬਾਈ ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ, ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ, ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ, ਜਿਹੜਾ ਵੀ ਆ ਬੰਦਾ ਦਿਖਾ ਯਾਰ, ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਸਾਜੇ ਪੈਸੇ ਲਾਉਂਦਾ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਪੂਰਾ ਕਰਨਾ ਹੈ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਐ ਤੇ ਹੋਰ ਪਾ ਕਵਾਲ ਦੀ ਹੋਰ ਐਤਵਾਰ ਤੱਕ ਰੰਗ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚੀ ਰਹੋਗੇ ਸਾਡਾ। ਉਹ ਆਪ ਆਮਣੇ ਕੱਪ ਕੇ ਦੇਖੀ ਆ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਟੈਕਸੀ ਹੈਗੀ ਆਉਣੇ ਯਾਰ, ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਉਹ ਦੋਨੇ ਸਾਈਡ ਪੈਕ ਪਾਉਂਦੀ ਯਾਰ। ਨਾ ਆਪਣੇ ਕੋਲ ਹੈਗੇ ਟੈਂਕੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਹੁਣ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਭਾਨੇ ਕੋਈ ਰਾਸਤੇ ਵਿੱਚ? ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇਖੋ ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ। ਪਾਣੀ, ਹਵਾ, ਮਿੱਟੀ, 3 ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ 3 ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਤਾਂ 3 ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਤਾਂ ਰਹੇ ਨਹੀਂ, ਦਰਖਤ ਵੱਢਣ ਨਾ। ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ, ਲੋੜ ਤਾਂ ਆ ਚੀਜ਼ਾਂ ਦੀ ਹੈ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣਾ, ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ।
ਜਿਉਂਦੇ ਵੱਧਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ, ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ, 2 ਬੰਦੇ ਇੱਥੇ ਲਾਏ ਹੋਏ ਨੇਗੇ, ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇਗੇ ਹਨਾ। ਰਾਜ ਹੋਣ ਆਪਣਾ ਇੱਥੇ ਨਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ, ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ, ਦਰਖਤ ਦੇਖਾ ਕਿੰਨੇ ਲਾਏ ਖੜੇ ਸਾਲੀਆਂ, ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ ਵਧੀਆ ਬਾਈ। ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ, ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਦੇ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਲਾਗੇ। ਅੱਛਾ, ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ, ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ, ਜਿਹੜੇ ਹੁਣ ਚੱਲਣੇ ਨੇ, ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ, ਪਾਲਣਾ ਬਹੁਤ ਔਖਾ, ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ ਜਿਵੇਂ ਮੰਤਰੀ ਦੀ ਫੋਟੋ ਖਿਚਾ ਲੈਂਦੇ ਆ, ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ, ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖਪਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ, ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਣੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਆ, ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ, ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੋਣਗੇ। ਤੇ ਅੱਜ ਕੋਟ ਦੋਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਅੱਜ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ।
ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਪਿੱਛੋਂ ਖੋਲਿਆ ਨਾ ਸਾਰੇ ਦੇਖਾਂ ਨੇ ਪਾਦੀਆਂ ਪਹਿਲਾਂ ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ। ਆਏ ਤੇ ਵੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ। ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ। ਵਿੱਚ ਫਲਾਂ ਲਾਵਾਂਗੇ। ਹੂੰ ਸਾਲੇ ਇੱਥੇ ਨੇ ਨਿੰਮ ਨੇ, ਬੋਲ ਨੇ, ਹੂੰ ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਟ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ। ਪਾ ਬਾਈ ਪਾ। ਆ ਦੇਖ ਲਓ ਬਾਈ ਮਿਹਨਤਾਂ ਹਨਾ, ਜਿਹੜੇ ਬੰਦਿਆਂ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਪਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਸਾਰੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਡੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਯਾਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋ ਖੜੇ ਨੇ। ਹਾਂ ਉਸ ਤਾਂ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਪੰਨੇ। ਹੁਣ ਨਾ ਲੋ ਚੱਲਦੀ ਆ, ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝ ਲੈਣ। ਹਾਂ ਜੇ ਹੁਣ ਮੰਨ ਲਓ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਪਿਆਂ ਦੇ ਲੋ ਚੱਲਦੇ ਨੇ। ਮੈਨੂੰ ਲੱਗਦਾ ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦਿੰਦੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਬਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚਲਾਏ ਹੋਏ ਨੇ। ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਦੁਕਾਨ। ਉਹ ਕਹੀ ਚੱਕੀ ਫਰਵਾਈ ਸਾਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਲਾ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦੇ। 2 ਰੱਖ ਦੋ। ਦੇਖ ਸਕਦੇ ਹੋ ਬਾਈ, ਪਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹਨੂੰ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ
ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆਹ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਵੇਂ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਹਾਂ ਇਹ ਬਜ਼ੁਰਗ ਨੇ ਦੇਖੋ। ਆਹ ਮੁੰਡਾ ਦਿਖਾ ਯਾਰ, ਆਹ ਮੁੰਡਾ ਯਾਰ, ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਫੋਨ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ। ਹੈਂ ਰੋਕ ਲਾ ਅੱਜ ਹੋਰ ਪਾ ਇੱਕ ਬਾਲਟੀ ਕੋਈ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਾਡਾ। ਉਹ ਆਪ ਆਮਣੇ ਚੱਪ ਕੇ ਦੇਖੀਆਂ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਆਉਣੇ ਯਾਰ ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਨਾ ਆਪਣੇ ਕੋਲ ਹੈਗੇ ਟੈਂਕੀ। ਹੁੱਕ ਟੁੱਟ ਗਈ ਉਹਦੀ, ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਫੋਨ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਸਤੇ ਵਿੱਚ। ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਨ ਵੱਲ ਦੇਖੇ। ਪਾਣੀ, ਹਵਾ, ਮਿੱਟੀ, ਤਿੰਨ ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ ਤਿੰਨੇ ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਦਾ ਰਹੇ ਨਹੀਂ, ਦਰਖਤ ਵੱਢਣ ਦਾ ਜ਼ੋਰ ਹੈ ਨਾ। ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਆ ਚੀਜ਼ਾਂ ਦੀ ਹੈ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲੈਣ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ ਹਾਂ ਬਿਲਕੁਲ, ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ ਤਰੱਕੀ ਤੋਂ ਕੀ ਕਰਾਵਾਂਗੇ। ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਵੱਧਦੇ ਰਹੋ ਬਾਈ। ਇਹਨਾਂ ਭਾਨੇ ਹੋਰਾਂ ਦੀ, ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ ਦੋ ਇੱਥੇ ਲਾਏ ਹੋਏ ਨੇ। ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਰਾਜ ਹੋਣਾ ਆਪਣਾ ਇੱਥੇ ਨਾ ਆਪਣਾ
ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਹਾਂ ਇੱਥੇ ਜਿਹੜੀ ਆ ਇੱਧਰ ਦੂਰ ਆ, ਹਾਂ ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ, ਆ ਦਰਖਤ ਦੇਖਾ ਕਿੰਨੇ ਦਾ ਏਕੜ ਕਾਲੀਆਂ, ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ ਵਧੀਆ ਬਾਈ। ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ, ਕਿੱਲਿਆਂ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਕੁੱਤਾ ਦੇ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਜਾਣਗੇ। ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਨਾ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ, ਗਰਾਊਂਡ ਚ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਚਲਾਵਾਂਗੇ ਹੁਣ ਦੁਬਾਰੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ, ਜਿਹੜੇ ਹੁਣ ਚੱਲਣੇ ਨੇ, ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ, ਪਾਲਣਾ ਬਹੁਤ, ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਹੈ, ਮੰਤਰੀ ਦੀ ਫੋਟੋ ਖਿਚਾ ਲੈਂਦੇ ਆ, ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ, ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ। ਉਹਦੀ ਇੱਕ ਪਾਸੇ ਹੋਰ ਗੱਲ, ਮੈਂ ਆਉਂਦੇ ਦੇਖਿਆ ਨਾ, ਜੇ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦਿੰਦੇ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ, ਸਿੱਧੀ ਐ। ਉਹ ਪ੍ਰਾਹੁਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਲੋਕਾਂ ਨੂੰ, ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਆ ਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਆਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਇਹ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ। ਇੱਥੇ ਵੀ ਲਾ ਦੇ। ਹਾਂ ਟੈਂਪਰੇਚਰ ਦਾ ਦਿਖਾ ਗਿਆ ਜੀ ਪਹਿਲਾਂ ਬਾਈ। ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ, ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ
ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਏਕੜ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ ਜੀ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹੈ ਨਾ। ਵਿੱਚ ਫਲਾਂ ਲਾਵਾਂਗੇ। ਹੂੰ ਸਾਲੇ ਇੱਥੇ ਨੇ, ਨਿੰਮ ਨੇ, ਬੋਰ ਨੇ, ਹੂੰ ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਢ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ। ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ? ਆ ਬਾਈ ਪਾ। ਆ ਦੇਖ ਲਓ ਬਾਈ, ਮੇਨ ਤਾਂ ਹਨਾ ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ, ਸਾਡੀ ਸਮੁੱਚੀ ਲੱਖਾਂ ਧਾਣਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਪਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਦੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਦੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਗੱਡੀ ਦੱਸਿਆ ਕਿੱਥੇ ਆ? ਗਾਹਾਂ ਸੌਣ ਚ ਲਾਉਣੇ ਆ ਪੰਨੇ। ਹੁਣ ਨਾ ਲੋ ਚੱਲਦੀ ਆ, ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਕੇ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਗੱਡੀ ਬਾਈ ਬਣ ਕੇ ਬਾਂਦਰਾ ਕਰਦੀ ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ, ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੁੰਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਨਹੀਂ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚਲਾਏ ਹੋਏ ਨੇ, ਬੂਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ। ਉਹ ਕਹੀ ਚੱਕੀ ਫਰਵਾਈ ਠੰਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਂ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੇ। ਦੇਖ ਸਕਦੇ ਹੋ ਬਾਈ, ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ, ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ। ਜਿਹੜਾ ਵੀ ਆ ਬੰਦਾ ਦਿਖਾ ਯਾਰ, ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਹਾਂ ਜੀ ਪੈਸੇ ਲਾਉਂਦਾ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰ
ਕਰਨ ਵਾਲੇ ਭਰਾ ਹਨਾ। ਪੂਰਾ ਦਿਨ ਆ ਗਏ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਰੋਕ ਲਾ ਰੋਕ ਲਾ। ਐ ਤੇ ਹੋਰ ਪਾ ਇੱਕ ਬਾਲਟੀ ਹੋਰ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫ਼ਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਫਿਰ। ਉਹ ਆਪ ਆਮਣੇ ਕੱਪ ਕੇ ਦੇਖੀ ਆ ਮੜਾ ਜੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਟੈਕਸੀ ਹੈਗੀ ਆਉਣੇ ਯਾਰ। ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਵਾਲਿਆ ਬਾਈ ਉਹ ਦੋਨੇ ਸਾਈਡ ਪ੍ਰੈਸ ਹੁੰਦੀ ਹੈ। ਨਾ ਨਾ ਆਪਣੇ ਕੋਲ ਹੈਗੀ ਟੈਂਕੀ। ਹੁੱਕ ਟੁੱਟ ਗਈ ਉਹਦੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਹੁਣ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਾਸਤੇ ਵਿੱਚ। ਸਮਾਜ ਨੂੰ ਤਾਂ ਹੁਣ ਦਿਖੀ ਜਾਂਦਾ। ਹੁਣ ਸਮਾਜ ਨੂੰ ਨਹੀਂ ਦੇ ਕੋਈ। ਖੜਾ ਨਹੀਂ ਦਿਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ। ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ। ਪਾਣੀ, ਹਵਾ, ਮਿੱਟੀ, ਤਿੰਨ ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ। ਇਹ ਤਿੰਨੇ ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ। ਅੱਜ ਦਰਖਤ ਤਾਂ ਰਹੇ ਨਹੀਂ। ਦਰਖਤ ਵੱਢਣ ਦਾ ਜ਼ੋਰ ਹੈ ਨਾ। ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ। ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਆ ਚੀਜ਼ਾਂ ਦੀ ਹੈ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣ ਤਰੱਕੀ ਯਾਰ ਕੀ ਤਰੱਕੀ ਤੋਂ ਕਰਨਾ। ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ। ਆਪਾਂ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ ਤਰੱਕੀ ਤੋਂ ਕੀ ਕਰਾਵਾਂਗੇ। ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ। ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਵੱਧਦੇ ਰਹੋ ਬਾਈ। ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ। ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ। ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ। ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ ਲਾਏ ਹੋਏ ਨੇ। ਬਾਕੀ ਆ ਮੁੰਡੇ ਤੁਸੀਂ ਆ ਕੇ ਸਾਰੇ ਭਰਾ ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਰਾਜ ਹੋਣਾ ਆਪਣਾ ਇੱਥੇ ਨਾ ਇੱਥੇ ਆਪਣੀ 3 ਏਕੜ ਜ਼ਮੀਨ ਆ। ਉਹ ਦੇਖ ਲਾ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ। ਇੱਥੇ ਪਿੰਡ ਤੋਂ ਦੂਰ ਆ ਇੱਥੇ ਕਿ ਜ਼ਮੀਨ ਆ। ਦਰਖਤ ਦੇਖਾ ਕਿੰਨੇ ਲਾਏ ਖੜੇ ਸਾਡੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ। ਵਧੀਆ ਬਾਈ ਉਹ ਵਿਚਾਲੇ ਖੜੀ ਆ ਜ਼ਮੀਨ ਦੇ, ਉਹ ਖੜੀਆਂ ਨਹੀਂਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਹੋ ਲਾਗੇ। ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ। ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ। ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ। ਸਾਰੇ ਦੇ ਪਾਣੀ ਲਾਵਾਂਗੇ ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਜਿਹੜੇ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ। ਪਾਲਣਾ ਬਹੁਤ ਔਖਾ। ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ ਜਿਵੇਂ ਮੰਤਰੀ ਦੀ ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ। ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ। ਐਨ ਪੂਰੇ ਖੱਫਾ ਖੂਨ। ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ। ਟਰੈਟ ਵੀ HMT ਹੈ
ਹਨਾ ਐਨ ਪੂਰੇ ਖਪਾ ਖੂਨ ਹੋ ਕੇ ਬਾਈ ਉਹਦੀ ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ ਜੇ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਨੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ ਵੀ ਗਰਮੀ ਜ਼ਿਆਦਾ ਆ, ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਅੱਜ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ ਢੋਲੀ ਦੇ ਨਾਲ ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਇਹ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਇੱਥੇ ਵੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ, ਵਿੱਚ ਫਲਾਂ ਲਾਵਾਂਗੇ। ਸਾਰੇ ਖੇਏ ਨੇ, ਨਿੰਮ ਨੇ, ਬੋਲ ਨੇ ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਬਟਲੀ ਟਿਊਬ ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਹੋਈ ਛੋਟੀ ਯਾਰ। ਆ ਬਾਈ ਪਾ, ਆ ਦੇਖ ਲਓ ਬਾਈ ਮਿਹਨਤਾਂ ਹਨਾ, ਜਿਹੜੇ ਬੰਦਿਆਂ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ।
ਹਾਂ ਭਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਦੇ ਸਾਡੇ ਆਪ ਦੇ ਬੰਦੇ ਨੇ ਜਿਹੜਾ ਹੋਰ ਹੁਣ ਕਮਾਂਦੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਿੰਨੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਯਾਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਗਾਹਾਂ ਸੌਣ ਚ ਲਾਉਣੇ ਆ ਭਾਨੇ। ਹੁਣ ਨਾ ਲੋ ਚੱਲਦੀ ਆ ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨਦੇ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ ਮੈਨੂੰ ਲੱਗਦਾ। ਹਾਂ ਹਾਂ ਬਾਈ ਬਣ ਕੇ ਬੰਦਰਾ ਕਰਦੀ ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ। ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ। ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚ ਲਾਏ ਹੋਏ ਨੇ। ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਦਿਖਾਉਣਾ। ਉਹ ਕਹੀ ਕੱਚੀ ਫਰਵਾਈ ਠੰਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਲਾ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲੈ ਕਰ 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ ਦੋ ਰੱਖ ਦੋ। ਦੇਖ ਸਕਦੇ ਹੋ ਬਾਈ ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ। ਇਹ ਹੁੰਦੀਆਂ ਨੇ ਮਿਹਨਤਾਂ। ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ। ਜਿਹੜੇ ਸਮਾਜ ਨੂੰ ਪਿਆਰ ਕਰਦੇ ਆ ਵਾਤਾਵਰਨ ਨੂੰ ਪਿਆਰ ਕਰਦੇ ਆ ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ ਪਰ ਯਾਰ ਆਹ ਤੁਹਾਡੀ ਟੀਮ ਆ ਜਿਹੜੀ ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ। ਧੰਨ ਹੈ ਯਾਰ। ਹਾਂ ਇਹ ਬਜ਼ੁਰਗ ਨੇ ਦੇਖੋ। ਆ ਮੁੰਡਾ ਦਿਖਾ ਯਾਰ ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ ਐਤਵਾਰ ਨੂੰ। ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਹੁਣ ਵੀ ਬਾਈ ਗਰਮ ਹੋ ਜਾਂਦੇ ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਅੱਜ ਹੋਰ ਪਾ ਇੱਕ ਬਾਲਟੀ ਕੋਈ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲੈਟੋ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਾਡਾ। ਉਹ ਆਮਣੇ ਜੱਪ ਕੇ ਦੇਖੀ ਆ ਮੜਾ ਫੇਰ ਜਾ ਜੱਪੀ ਮੜਾ ਜਾ। ਕਰਦਾ ਨਹੀਂ ਬਾਈ। ਆਉਣੇ ਯਾਰ ਇੱਕ ਖਰਾਬ ਖਰਾਬੀ ਆ ਜਿਹੜੇ ਗੁੱਲਾ ਨਾ ਆਪਣੇ ਕੋਲ ਹੈਗੇ ਟੈਂਕੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ। ਹੁਣ ਵੀ ਗਰਮ ਹੋਏ ਪਏ ਨੇ।
ਪਾਈ ਚਲੋ ਪਾਈ ਚਲੋ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਲਾਸਟ ਸਮਾਜ ਦੇ ਨੂੰ ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕਹਿੰਦੇ ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਗੱਲ ਫਿਰ ਵੀ ਇਹ ਆ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਾਂ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ, ਹਾਂ ਪਾਣੀ ਹਵਾ ਮਿੱਟੀ ਤਿੰਨ ਚੀਜ਼ਾਂ ਵੱਲ ਦੇਖੇ। ਹਾਂ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਹੂੰ ਤਿੰਨੇ ਚੀਜ਼ਾਂ ਵੱਲ ਦੇਖੇ। ਹੂੰ ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਹਾਂ ਤਾਂ ਆਹ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਾਂ ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਤਾਂ ਰਹੇ ਨਹੀਂ, ਦੇ ਦਰਖਤ ਵੱਢਣ ਦੇ, ਦਰਖਤ ਵੱਢਣ ਦੇ ਜ਼ਰੂਰ ਹੈ ਨਾ। ਅੱਜ ਪਾਣੀ ਜਾਂ ਪਾਣੀ ਬੰਦਾ ਪੀ ਨਹੀਂ ਸਕਦਾ। ਹੂੰ ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ, ਲੋੜ ਤਾਂ ਆ ਚੀਜ਼ਾਂ ਦੀ ਹੈ। ਬਿਲਕੁਲ ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਹਾਂ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਦਿਨ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਬਾਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਉਣ ਚੇਅਰਮੈਨ ਹਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ ਦੋ ਇੱਥੇ ਲਾਏ ਹੋਏ ਨੇ, ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਹਾਂ ਰਾਜ ਹੋਣਾ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਂ। ਇੱਥੇ ਜਿਹੜੀ ਆ ਇੱਧਰ ਦੂਰ ਆ, ਹਾਂ ਇੱਥੇ ਪਿੰਡ ਤੋਂ ਦੂਰ ਆ, ਇੱਥੇ ਜ਼ਮੀਨ ਆ। ਦਰਖਤ ਦੇਖਾ ਕਿੰਨੇ ਲਾਏ ਖੜੇ ਨੇ, ਕਾਲੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ ਨੂੰ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਤਾਂ ਜਿਹੜੇ ਚੱਲੇ ਪਏ ਨੇ, ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਬੋਲ ਆ ਗਏ। ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ, ਪਿਛਲੀ ਵਾਰ 1000 ਦਰਖਤ ਲਵਾਇਆ। ਹਾਂ ਗਰਾਊਂਡ ਚ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਚ ਲਾਵਾਂਗੇ ਹੁਣ ਦੁਬਾਰੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਹਾਂ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ। ਹਾਂ ਪਾਲਣਾ ਬਹੁਤ ਔਖਾ। ਪਾਲਣਾ, ਪਾਣੀ ਪਾਉਣਾ, ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਨੇ ਫੋਟੋ ਖਿਚਾ ਲੈਂਦੇ ਆ, ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ। ਹਾਂ ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਹਾਂ ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ। ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਡ ਦਾ ਗੇਅਰ ਫਸ ਜਾਂਦਾ, ਟਰੈਡ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਸੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਜੇ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦਿੰਦੇ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ। ਉਹ ਪ੍ਰਾਹੁਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ। ਤੇ ਆ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ।
ਵੀ ਗਰਮੀ ਜ਼ਿਆਦਾ ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਆ ਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਆਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ। ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ। ਇੱਥੇ ਵੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ। ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ। ਵਿੱਚ ਫਲਾਂ ਲਾਵਾਂਗੇ। ਸਾਰੇ ਇੱਥੇ ਹੈਗੇ ਨੇ, ਨਿੰਮ ਨੇ, ਬੋਹੜ ਨੇ, ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਢ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ। ਆ ਬਾਈ ਪਾ। ਆ ਦੇਖ ਲਓ ਬਾਈ ਮਿਹਨਤਾਂ ਹਨਾ, ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਭਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ, ਉਹ ਕੁਛ ਦੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਦੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਯਾਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਗਾਹਾਂ ਸੌਣ ਚ ਲਾਉਣੇ ਆ ਭਾਨੇ। ਹੁਣ ਨਾ ਲੋ ਚੱਲਦੀ ਆ, ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਕੇ ਹਾਂ ਜੇ ਹੁਣ ਹੋਰ ਲਾਵਾਂਗੇ, ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ
ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੁੰਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬਰੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ, ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ। ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਤੇ ਲਾਏ ਹੋਏ ਨੇ, ਬੂਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਭਾਨੇ। ਉਹ ਕਹੀ ਚੱਕੀ ਫਰਵਾਈ ਠੰਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ, ਇਹ ਬੰਦਾ ਪੱਕਾ ਹੀ ਰੱਖਦਾ, ਇਹ ਤਾਂ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ, ਤੂੰ ਆਪਦੇ ਪੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੋ। ਦੇਖ ਸਕਦੇ ਹੋ ਬਾਈ, ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ, ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹਨੂੰ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ, ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ, ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ। ਜਿਹੜਾ ਵੀ ਆ ਬੰਦਾ ਦਿਖਾ ਯਾਰ, ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ, ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ। ਖੀਵਾ। ਅੱਛਾ, ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਹਾਂ ਜੀ, ਪੈਸੇ ਲਾਉਂਦਾ। ਅੱਛਾ ਯਾਰ, ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਪੂਰਾ ਦਿਨ ਆ ਗਿਆ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ। ਹੈਂ, ਰੋਕ ਲਾ। ਐਤ ਹੋਰ ਪਾ ਇੱਕ ਬਾਲਟੀ ਹੋਰ। ਐਤਵਾਰ ਤੱਕ ਲੰਘ ਜਾ ਕਰੂਗਾ, ਰੋਜ਼ ਦਾ ਹਫਤਾ ਆ ਜਾਣਾ। ਹਾਂ, ਹਫਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਛੱਡੀ ਰਹੋਗੇ ਸਾਡਾ। ਉਹ ਆਪ ਆਮਣੇ ਕੱਪ ਕੇ ਦੇਖੀ ਆ ਮੜਾ ਜੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਟੈਕਸੀ ਹੈਗੀ ਆਉਣੇ ਯਾਰ, ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਵਾਲਿਆ ਬਾਈ ਉਹ ਦੋਨੇ ਸਾਈਡ ਪੈਕ ਪਾਉਂਦੀ ਯਾਰ। ਨਾ ਆਪਣੇ ਕੋਲ ਹੈਗੀ ਟੈਂਕੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਹੁਣ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਾਸਤੇ ਵਿੱਚ? ਸਮਾਜ ਨੂੰ ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕੋਈ। ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ, ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਾਂ। ਹਸਪਤਾਲ ਖੋਲਣ ਨੂੰ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ। ਹਾਂ, ਪਾਣੀ, ਹਵਾ, ਮਿੱਟੀ, 3 ਚੀਜ਼ਾਂ ਵੱਲ ਦੇਖੇ। ਹਾਂ। ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ ਹੂੰ 3 ਚੀਜ਼ਾਂ ਵੱਲ ਦੇਖੇ। ਹੂੰ ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਹਾਂ ਤਾਂ 3 ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਾਂ, ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਦਾ ਰਹੇ ਨਹੀਂ, ਦਰਖਤ ਵੱਢਣ ਦਾ ਨਾ ਅੱਜ ਪਾਣੀ
ਨਿੱਘਾ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ, ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਆ ਚੀਜ਼ਾਂ ਦੀ ਹੈ। ਬਿਲਕੁਲ ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣ ਤਰੱਕੀ ਯਾਰ ਕੀ ਤਰੱਕੀ ਤੋਂ ਕਰਨਾ। ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ। ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਦਿਨ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਵੱਧਦੇ ਰਹੋ ਬਾਈ। ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ ਲਾਏ ਹੋਏ ਨੇਗੇ, ਬਾਕੀ ਆ ਮੁੰਡੇ ਤੁਸੀਂ ਆ ਕੇ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇਗੇ ਹਨਾ। ਰਾਜ ਹੋਣਾ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲਾ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ, ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ। ਦਰਖਤ ਦੇਖਾ ਕਿੰਨੇ ਲਾਏ ਖੜੇ ਸਾਲੀਆਂ, ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਦੇ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ ਬਾਕੀ ਮਹੀਨੇ ਤੱਕ ਨਵੇਂ ਦਰਖਤ ਬੋਲ ਲਾ ਦੇਣੇ। ਅੱਛਾ, ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਨਾ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ, ਪਿਛਲੀ ਵਾਰ 1000 ਦਰਖਤ ਲਵਾਇਆ। ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ ਹੁਣ ਦੁਬਾਰੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਜਿਹੜੇ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਾਈ, ਜਿਹੜੇ ਪਿਛਲੇ ਸਾਲ ਵਾਲੇ ਲਾਏ 10000 ਦਰਖਤ ਲਾਉਣਾ ਬਹੁਤ ਸੌਖਾ ਹੈ। ਪਾਲਣਾ ਬਹੁਤ ਪਾਲਣਾ, ਪਾਣੀ ਪਾਉਣਾ, ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਦੀ ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ। ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਅੱਜ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ। ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ। ਤੇ ਆ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਆ, ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ, ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ, ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੋਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਅੱਜ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ
ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ ਤੁਸੀਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੇਖਿਆ, ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ। ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ। ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ। ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਹੈ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ। ਇੱਥੇ ਵੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ। ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਅੱਛਾ ਸਾਰੇ ਚਲਾਤੇ। ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜ ਇਸ ਕਿਤੇ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹੈ ਨਾ। ਵਿੱਚ ਫਲਾਂ ਲਾਵਾਂਗੇ। ਹੂੰ ਸਾਲੇ ਖੇਏ ਨੇ, ਨਿੰਮ ਨੇ, ਬੋਲ ਨੇ, ਹੂੰ ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਟ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ ਪਾ ਦੇ ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਹੋਈ ਛੋਟੀ ਯਾਰ। ਆ ਬਾਈ ਪਾ। ਆ ਦੇਖ ਲਓ ਬਾਈ ਮਿਹਨਤਾਂ ਹਨਾ। ਜਿਹੜੇ ਬੰਦਿਆਂ ਨੇ ਕੁਦਰਤ ਨੂੰ ਪਿਆਰ ਕਰਨਾ ਹੈ, ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ। ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਭਾਨੇ, ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ, ਉਹ ਕੋਸਤਾ ਦੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਦੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਿੰਨੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉਸ ਤਾਂ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਭਾਨੇ। ਹੁਣ ਨਾ ਲੋ ਚੱਲਦੀ ਆ। ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨਦੇ ਹਾਂ ਜੇ ਹੁਣ ਹੋਰ ਲਾਵਾਂਗੇ, ਹੁਣ ਤਾਂ ਟਿੱਪਿਆਂ ਦੇ ਲੋ ਚੱਲਦੇ ਨੇ। ਮੈਨੂੰ ਲੱਗਦਾ ਹਾਂ ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ। ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ। ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ। ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦਿੰਦਾ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ
ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚ ਲਾਏ ਹੋਏ ਨੇ ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਤੋਂ ਦਿਖਾਉਣਾ। ਉਹ ਕਹੀ ਕਿੱਥੇ ਫਰਵਾਈ ਸੰਡਾ ਤਾਂ ਜੀ ਮੜੇ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਂ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਪੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ 2 ਰੱਖਦਾ। 2 ਰੱਖ ਦੇ। ਦੇਖ ਸਕਦੇ ਹੋ ਬਾਈ ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ। ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਆ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਤਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ। ਜਿਹੜਾ ਵੀ ਆਹ ਬੰਦਾ ਦਿਖਾ ਯਾਰ, ਆਹ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਕੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਹਾਂ ਜੀ ਪੈਸੇ ਲਾਉਂਦਾ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਪੂਰਾ ਕਰਨਾ ਜੀ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ। ਹੈਂ ਰੋਕ ਲਾ ਐ ਤੇ ਹੋਰ ਪਾ ਐਤਵਾਰ ਦੀ ਕੋਈ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹੱਥ ਆ ਜਾਣਾ। ਹਾਂ ਹਫ਼ਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਾਡਾ। ਉਹ ਆਮਣੇ ਚੱਪ ਕੇ ਦੇਖੀ ਆ ਮੜਾ ਫੇਰ ਜਾ ਗੱਡੀ ਮੜਾ ਜਾ। ਕਰਦਾ ਨਹੀਂ ਬਾਈ। ਟੈਂਕੀ ਹਾਈ ਆਉਣੇ ਯਾਰ ਇੱਕ ਖਰਾਬ ਕਰਾਤੀ ਆ ਜਿਹੜਾ ਗੁੱਲਾ ਉਹ ਕਿੰਨੇ ਸਾਈਡ ਪੈਕ ਪਾਉਂਦੀ ਆ। ਨਾ ਆਪਣੇ ਕੋਲ ਹੈਗੇ ਟੈਂਕੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਹੁਣ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਲਾਸਟ ਦੇ ਵਿੱਚ। ਤਾਂ ਹੁਣ ਦਿਖੀ ਜਾਂਦਾ ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦਿਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ। ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ। ਪਾਣੀ, ਹਵਾ, ਮਿੱਟੀ, 3 ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ 3 ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ ਤਾਂ 3 ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ। ਅੱਜ ਦਰਖਤ ਤਾਂ ਰਹੇ ਨਹੀਂ, ਦਰਖਤ ਵੱਢਣ ਦੀ ਲੋੜ ਹੈ ਨਾ। ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਲੋੜ ਤਾਂ ਆ ਚੀਜ਼ਾਂ ਦੀ ਹੈ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲੈਣ ਤਰੱਕੀ ਯਾਰ ਕੀ ਤਰੱਕੀ ਤੋਂ ਕਰਨਾ। ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ। ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ ਤਰੱਕੀ ਤੋਂ ਕੀ ਕਰਾਵਾਂਗੇ। ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ। ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਬਾਦੇ ਰਹੋ ਬਾਈ। ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ।
ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤਾ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ, ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ, 2 ਬੰਦੇ ਇੱਥੇ 2 ਇੱਥੇ ਲਾਏ ਹੋਏ ਨੇਗੇ, ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਹਾਂ ਰਾਜ ਹੋਣਾ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ, ਹਾਂ ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ, ਦਰਖਤ ਦੇਖਾ ਕਿੰਨੇ ਦਾ ਏਕੜ ਸਾਡੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਉਂ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ, ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਕੁੱਤਾ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ 10 ਮਹੀਨੇ ਤੱਕ ਨਵੇਂ ਦਰਖਤ ਹੋ ਜਾਣਗੇ। ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ ਪਿਛਲੀ ਵਾਰ 1000 ਦਰਖਤ ਲਵਾਇਆ, ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰਿਆਂ ਦੇ ਪਾਣੀ ਚਲਾਵਾਂਗੇ ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਜਿਹੜੇ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ, ਹਾਂ ਪਾਲਣਾ ਬਹੁਤ ਔਖਾ, ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ ਜਿਵੇਂ ਮੰਤਰੀ ਦੀ ਫੋਟੋ ਖਿਚਾ ਲੈਂਦੇ ਆ, ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਹਾਂ ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ, ਹਾਂ ਉਹ ਕੰਮ ਸੌਖਾ, ਆਹ ਕੰਮ ਬੜਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਉਹਦੀ। ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ, ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ, ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਅੱਜ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ, ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਇਹ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ।
ਸ਼ੇਅਰ ਕਰੀ ਚੱਲਿਓ ਬਾਈ। ਇੱਥੇ ਵੀ ਲਾ ਦੇ। ਤੇਰੇ ਲਈ ਗਰਮ ਹੁੰਦਾ ਹਾਂ ਗਰਮ ਟੈਂਪਰੇਚਰ ਤਾਂ ਦਿਖਾ ਗਿਆ ਸੀ ਪਹਿਲਾਂ ਬਾਈ। ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਇਹ ਹੈਗਾ ਸਾਡੇ ਦੇ ਲੱਗੇ ਟਰੈਕਟਰ ਨੂੰ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿਤੇ ਨਵੇਂ ਹੋਰ ਲਾਵਾਂਗੇ ਜੀ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹੈ ਨਾ। ਵਿੱਚ ਫਲਾਂ ਲਾਵਾਂਗੇ। ਹੂੰ ਇਹ ਸਾਰੇ ਇੱਥੇ ਹੈਗੇ ਨੇ, ਨਿੰਮ ਨੇ, ਬੋਹੜ ਨੇ ਹੂੰ ਤੇ ਪਿੱਪਲ ਨੇ, ਤੇ ਚਾਹ ਜਾਤੀ ਨੇ। ਅੱਛਾ ਵੱਢ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ ਓਏ ਬਾਲਟੀ ਦੇ ਕਿੱਥੇ ਆ ਛੋਟੀ ਆ? ਪਾ ਬਾਈ ਪਾ। ਆ ਦੇਖ ਲਓ ਬਾਈ, ਮੇਨ ਤਾਂ ਹਨਾ ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ, ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਪਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਦੇ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਦੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਪੰਨੇ। ਹੁਣ ਨਾ ਲੋ ਚੱਲਦੀ ਆ, ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਕੇ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ, ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬਰੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚਲਾਏ ਹੋਏ ਨੇ, ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਕੋਲ। ਉਹ ਕਹੀ ਚੱਕੀ ਫਰਵਾਈ ਸਾਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਂ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲੈ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੇ। ਦੇਖ ਸਕਦੇ ਹੋ ਬਾਈ, ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ, ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ।
ਕੰਦ ਫੜਾ ਪਾਇਆ ਯਾਰ ਆਹ ਇਹ ਪਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਕਹੇ ਇਹ ਬਜ਼ੁਰਗ ਨੇ ਦੇਖੋ ਜਿਹੜਾ ਵੀ ਆ ਮੁੰਡਾ ਦਿਖਾ ਯਾਰ ਆ ਮੁੰਡਾ ਯਾਰ ਇਹ ਮੁੰਡਾ ਆਇਆ ਐਤਵਾਰ ਆਉਂਦਾ ਅੱਛਾ ਐਤਵਾਰ ਦੇ ਦਿਨ ਆ ਗਿਆ ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ ਨਾ ਹਾਂ ਕੀਵਾ ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ ਹਾਂ ਜੀ ਪੈਸੇ ਲਾਉਂਦਾ ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ ਪੂਰਾ ਦਿਨ ਆ ਗਿਆ ਹੁਣ ਵੀ ਬਾਈ ਗਰਮ ਹੋ ਜਾਂਦੇ ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ ਰੋਕ ਲਾ ਐ ਤੇ ਹੋਰ ਪਾ ਇੱਕ ਬਾਲਟੀ ਹੋਰ ਐਤਵਾਰ ਤੱਕ ਲੰਘ ਜਾ ਕਰੂਗਾ ਰੋਜ਼ ਦਾ ਹੱਥ ਆ ਜਾਣਾ ਹਾਂ ਹਫਤੇ ਬਾਅਦ ਪਾ ਦਿਆ ਕਰੂੰਗੇ ਆਪਣੇ ਸਮਾਰ ਕੇ ਭਰਦਾ ਕਰ ਹੁਣ ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਛੱਡੀ ਰਹੋਗੇ ਸਰਦਾ ਉਹ ਆਪ ਆਮਣੇ ਕੱਪ ਕੇ ਦੇਖੀਆਂ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ ਟੈਕਸੀ ਹੈਗੀ ਆਉਣੇ ਯਾਰ ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਉਹ ਦੋਨੇ ਸਾਈਡ ਪ੍ਰੈਸ ਪਾਉਂਦੀ ਹੈ ਨਾ ਆਪਣੇ ਕੋਲ ਹੈਗੀ ਟੈਂਕੀ ਹੁੱਕ ਟੁੱਟ ਗਈ ਉਹਦੀ ਟੈਂਕੀ ਦੀ ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ ਆ ਜਾਓ ਬਾਈ ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ ਫੋਨ ਵੀ ਗਰਮ ਹੋਏ ਪਏ ਨੇ ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਦੱਸ ਦੇ ਸਮਾਜ ਨੂੰ ਤਾਂ ਹੁਣ ਦਿਖੀ ਜਾਂਦਾ ਹੁਣ ਸਮਾਜ ਨੂੰ ਨਹੀਂ ਦੇ ਕੋਈ ਖੜਾ ਨਹੀਂ ਦੇਖਦਾ ਬੰਦਾ ਬੈਠਾ ਜ਼ਰੂਰ ਦਿਖੂਗਾ ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ ਮੈਂ ਨਹੀਂ ਮੰਨਦਾ ਹਸਪਤਾਲ ਖੋਲਣ ਨੂੰ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ ਪਾਣੀ ਹਵਾ ਮਿੱਟੀ ਤਿੰਨ ਚੀਜ਼ਾਂ ਵੱਲ ਦੇਖੇ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਇਹ ਤਿੰਨੇ ਚੀਜ਼ਾਂ ਵੱਲ ਦੇਖੇ ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ ਹਵਾ ਬਚਾ ਲਓ ਪਾਣੀ ਬਚਾ ਲਓ ਮਿੱਟੀ ਬਚਾ ਲਓ ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ ਅੱਜ ਦਰਖਤ ਤਾਂ ਰਹੇ ਨਹੀਂ ਦਰਖਤ ਵੱਢਣ ਦਾ ਨਾ ਅੱਜ ਪਾਣੀ ਬੰਦਾ ਪੀ ਨਹੀਂ ਸਕਦਾ ਘਰਾਂ ਦੇ ਵਿੱਚ ਕੈਂਸਰ ਵੱਧ ਗਿਆ ਫੈਕਟਰੀਆਂ ਲੈ ਖੋਲਤੀਆਂ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ ਲੋੜ ਤਾਂ ਚੀਜ਼ਾਂ ਦੀ ਹੈ ਪੁਰਾਣਾ ਸਮਾਂ ਹੰਢਾ ਲਾਂਗੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ ਡੰਡਾ ਲਾਣ ਤਰੱਕੀ ਯਾਰ ਕੀ ਤਰੱਕੀ ਤੋਂ ਕਰਨਾ ਤਰੱਕੀ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ ਬਿਲਕੁਲ ਹੈ ਤਰੱਕੀ ਕਰੋ ਜੀ ਨਵਾਂ ਯੁੱਗ ਆ ਗਿਆ ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ ਨਹੀਂ ਬਾਈ ਹਾਂ ਬਿਲਕੁਲ ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ ਤਰੱਕੀ ਤੋਂ ਕੀ ਕਰਾਵਾਂਗੇ ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ ਚਾਹੇ ਪਾਣੀ ਪਾਉਣਾ ਹੋਵੇ ਚਾਹੇ ਨਵੇਂ ਬੂਟੇ ਲਾਉਣੇ ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ ਬਸ ਠੀਕ ਹੈ ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ ਜਿਉਂਦੇ ਬਾਦੇ ਰਹੋ ਬਾਈ ਆ ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ ਵਧੀਆ ਸਮਾਜ ਦੇ ਲਈ ਸੋਚਦੇ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ ਦਰਖਤ ਲਾ ਸਕੀਏ ਤੇ ਜਿਹੜਾ ਵਾਤਾਵਰਨ ਹੈ ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ ਸਾਨੂੰ ਤਰੱਕੀ ਦਾ ਨਹੀਂ ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ ਆਉਣੇ ਚੇਅਰਮੈਨ ਹੋਰਾਂ ਕੋਲੇ ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ ਹਾਂਜੀ ਗੱਲ ਇਹ ਹੈ ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ ਪਿੰਡ ਵੀ ਅੱਜ ਲੱਗੇ ਪਏ ਨੇ ਦੋ ਬੰਦੇ ਇੱਥੇ ਲਾਏ ਹੋਏ ਨੇਗੇ ਬਾਕੀ ਆ ਮੁੰਡੇ ਤੁਸੀਂ ਆ ਕੇ ਸਾਰੇ ਭਰਾ ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇਗੇ ਹਨਾ ਰਾਜ ਹੋਣਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ ਉਹ ਦੇਖ ਲੈ ਜਾ ਕੇ ਗਾਂ ਇੱਥੇ ਜਿਹੜੀ ਆ ਇੱਧਰ ਦੂਰ ਆ ਇੱਥੇ ਪਿੰਡ ਤੋਂ ਦੂਰ ਆ ਇੱਥੇ ਜ਼ਮੀਨ ਆ ਦਰਖਤ ਦੇਖਾ ਕਿੰਨੇ ਦਾ ਏਕੜ ਕਾਲੀਆਂ ਇੱਕ ਦਾਣੀ ਵੀ ਨਹੀਂ ਵੱਢਣ ਦਾ ਵਧੀਆ ਬਾਈ ਉਹ ਵਿਚਾਲੇ ਖੜੀ ਆ ਜ਼ਮੀਨ ਦੇ ਉਹ ਖੜੀਆਂ ਨੇਗੀਆਂ ਆ ਜਿਹੜੇ ਇੱਥੇ ਤਾਹਾਂ ਲਾਏ ਨੇ ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ ਕਿੰਨਾਂ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਜਿਹੜੇ ਚੱਲੇ ਪਏ ਨੇ ਉਹਨਾਂ ਦੇ ਵਿੱਚ ਪਾਣੀ 10 ਮਹੀਨੇ ਤੱਕ ਨਵੇਂ ਦਰਖਤ ਬੋਲ ਲਾ ਦੇ ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ ਜਿਹੜੇ ਦਰਖਤ ਨੇਗੇ ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ
ਨਵਾਂ ਇੱਥੇ ਕੋਈ ਨਹੀਂ ਲਾਇਆ, ਪਿੰਡ ਲਵਾਏ ਨੇ ਕਿ ਪਿਛਲੀ ਵਾਰ 1000 ਦਰਖਤ ਲਵਾਇਆ। ਹਾਂ ਗਰਾਊਂਡ ਤੇ ਲਾਏ ਹੋਏ ਨੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ ਹੁਣ ਦੁਬਾਰੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਹਾਂ ਜਿਹੜੇ ਹੁਣ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ ਸਾਲ ਵਾਲੇ ਲਾਏ। 10000 ਦਾ ਦਰਖਤ ਲਾਉਣਾ ਬਹੁਤ ਸੌਖਾ ਹੈ, ਹਾਂ ਪਾਲਣਾ ਬਹੁਤ ਔਖਾ। ਪਾਲਣਾ ਪਾਣੀ ਪਾਉਣਾ ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਹੈ ਹਾਂ ਮੰਤਰੀ ਦੀ ਫੋਟੋ ਖਿਚਾ ਲੈਂਦੇ, ਫੋਟੋ ਖਿਚਾ ਲੈਂਦੇ ਆ। ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ, ਹਾਂ ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਹਾਂ ਉਹ ਕੰਮ ਸੌਖਾ, ਆਹ ਕੰਮ ਬੜਾ ਔਖਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ, ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਡ ਦਾ ਗੇਅਰ ਫਸ ਜਾਂਦਾ, ਟਰੈਡ ਵੀ HMT ਹੈ ਹਨਾ, ਐਨ ਪੂਰੇ ਖੱਫਾ ਖੂਨ ਹੋ ਕੇ ਬਾਈ ਉਹਦੀ ਇੱਕ ਪਾਨੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਜੇ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਨੀ ਟੂਬ ਨੂੰ ਖੋਲੀ ਨਾ ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਸਿੱਧੀ ਕਰਦੇ ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ, ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ, ਤੇ ਆ ਤੁਸੀਂ ਦੇਖ ਸਕਦੇ ਹੋ ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਨੇ ਆ ਯਾਰ ਹਨਾ, ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆ ਡੇਕਾਂ ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ, ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਇਸ ਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ, ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਆ ਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ, ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਇਹ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਆਈ ਤੇ ਵੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ, ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਅੱਛਾ ਸਾਰੇ ਚਲਾਤੇ, ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਲੇ ਦੀ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹਨਾ, ਵਿੱਚ ਫਲਾਂ ਲਾਵਾਂਗੇ। ਸਾਲੇ ਇੱਥੇ ਨੇ, ਨਿੰਮ ਨੇ, ਬੋਲ ਨੇ, ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ
ਕੱਟ ਲਈ ਟਿਊਬ ਓਏ ਪਾ ਦੇ ਬਾਈ ਪਾ ਦੇ ਪਾ ਦੇ ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਆ ਪਰਨਾ ਨਾਲ ਠੀਕ ਹੈ ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ ਆ ਬਾਈ ਪਾ। ਆ ਦੇਖ ਲਓ ਬਾਈ ਮਿਹਨਤ ਆ ਹਨਾ ਜਿਹੜੇ ਬੰਦਿਆਂ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਪਾਨੇ ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ ਉਹ ਕੁਛ ਤਾਂ ਦੇ ਸਾਡੇ ਆਪ ਦੇ ਬੰਦੇ ਨੇ ਜਿਹੜਾ ਹੋਰ ਹੁਣ ਕਮਾਂਦੀ ਨੇ। ਹਾਂ ਬਾਈ ਦਾ ਕੰਮ ਬਸ ਵਾਤਾਵਰਨ ਕਿੰਨੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਯਾਰ ਵੱਡੀ ਵਾਤਾਵਰਨ ਭਾਵਨਾ ਹਰ ਇੱਕ ਮੈਂ ਮਤਲਬ ਦਾ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋਏ ਖੜੇ ਨੇ। ਹਾਂ ਉੱਥੇ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆ ਪੰਨੇ। ਹੁਣ ਨਾ ਲੋ ਚੱਲਦੀ ਆ ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝ ਲੈਣ। ਹਾਂ ਜੇ ਹੁਣ ਮੰਨ ਲਓ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ ਮੈਨੂੰ ਲੱਗਦਾ। ਹਾਂ ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ। ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ। ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟਦੁੰਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚੱਲੋ ਬਾਈ ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ ਆ ਦੇਖ ਸਕਦੇ ਹੋ। ਆ ਗਿਆ ਉਹ ਪ੍ਰੋ ਤਾਇਆ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਆ ਬੰਦਾ ਪੱਕਾ ਰੱਖਦਾ ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚ ਲਾਏ ਹੋਏ ਨੇ ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਦੁਕਾਨ। ਉਹ ਕਹੀ ਕੱਚੀ ਫਰਵਾਈ ਸਾਡਾ ਤਾਇਆ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ? ਇਹ ਤਾਇਆ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਪੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ ਦੋ ਰੱਖ ਦੋ। ਦੇਖ ਸਕਦੇ ਹੋ ਬਾਈ ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ ਇਹ ਸਾਡਾ ਤਾਇਆ। ਇਹ ਤਾਇਆ ਇਹ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ। ਇਹ ਹੁੰਦੀਆਂ ਨੇ ਮਿਹਨਤਾਂ। ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ ਪਰ ਯਾਰ ਆਹ ਤੁਹਾਡੀ ਟੀਮ ਆ ਜਿਹੜੀ ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ। ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ। ਜਿਹੜਾ ਵੀ ਆ ਬੰਦਾ ਦਿਖਾ ਯਾਰ ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ ਐਤਵਾਰ ਨੂੰ। ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਖੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਹਾਂ ਪੈਸੇ ਲਾਉਂਦਾ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਹੁਣ ਵੀ ਬਾਈ ਗਰਮ ਹੋ ਜਾਂਦੇ ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਅੱਜ ਹੋਰ ਪਾ ਇੱਕ ਬਾਲਟੀ ਕੋਈ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹੱਥ ਆ ਜਾਣਾ। ਹਾਂ ਹਫ਼ਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ ਹੁਣ। ਲੈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਾਡਾ।
ਆਮਣੇ ਚੱਪ ਕੇ ਦੇਖੀ ਆ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਟੈਕਸੀ ਹਾਈਵੇ ਆਉਣੇ ਯਾਰ ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਨਾ ਆਪਣੇ ਕੋਲ ਹੈਗੇ ਟੈਂਕੀ ਹੁੱਕ ਟੁੱਟ ਗਈ ਉਹਦੀ ਹੁੱਕ ਟੁੱਟ ਗਈ ਉਹਦੀ ਟੈਂਕੀ ਦੀ ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਫੋਨ ਵੀ ਗਰਮ ਹੋਏ ਪਏ ਨੇ। ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਸਤੇ ਵਿੱਚ। ਤਾਂ ਹੁਣ ਦਿਖੀ ਜਾਂਦਾ ਹੁਣ ਸਮਾਜ ਨੂੰ ਨਹੀਂ ਦੇ ਕਹਿੰਦੇ ਖੜਾ ਨਹੀਂ ਦੇਖਦਾ ਬੰਦਾ ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ, ਪਾਣੀ ਹਵਾ ਮਿੱਟੀ ਤਿੰਨ ਚੀਜ਼ਾਂ ਵੱਲ ਦੇਖੇ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਤਿੰਨੇ ਚੀਜ਼ਾਂ ਵੱਲ ਦੇਖੇ। ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਵਾ ਬਚਾਲੋ, ਪਾਣੀ ਬਚਾਲੋ, ਮਿੱਟੀ ਬਚਾਲੋ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ। ਅੱਜ ਦਰਖਤ ਤਾਂ ਰਹੇ ਨਹੀਂ, ਦੇ ਦਰਖਤ ਵੱਢਣ ਦਾ ਦਰਖਤ ਵੱਢਣ ਦਾ ਜ਼ੋਰ ਹੈ ਨਾ। ਅੱਜ ਪਾਣੀ ਬੰਦਾ ਪੀ ਨਹੀਂ ਸਕਦਾ। ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ, ਲੋੜ ਤਾਂ ਆ ਚੀਜ਼ਾਂ ਦੀ ਹੈ। ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਵੱਧਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਐਨ ਦੋਏ ਭਾਈ ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ ਲਾਏ ਹੋਏ ਨੇਗੇ, ਬਾਕੀ ਆ ਮੁੰਡੇ ਤੁਸੀਂ ਆ ਗਏ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ ਹਨਾ। ਰਾਜ ਹੋਣਾ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲਾ ਜਾ ਕੇ ਗਾਂ। ਇੱਥੇ ਜਿਹੜੀ ਆ ਇੱਧਰ ਦੂਰ ਆ, ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ। ਦਰਖਤ ਦੇਖਾ ਕਿੰਨੇ ਦਾ ਏਕੜ ਕੱਢੀਆਂ, ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਆ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਦੇ ਜਿਹੜੇ ਚੱਲੇ ਪਏ ਨੇ, ਉਹਨਾਂ ਦੇ ਵਿੱਚ ਪਾਣੀ 10 ਮਹੀਨੇ ਤੱਕ ਨਵੇਂ ਦਰਖਤ ਹੋ ਜਾਣਗੇ। ਅੱਛਾ, ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ, ਪਿਛਲੀ ਵਾਰ 1000 ਦਰਖਤ ਲਵਾਇਆ। ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਜਿਹੜੇ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ, ਜਿਹੜੇ ਪਿਛਲੇ ਸਾਲ ਵਾਲੇ ਲਾਏ। 10,000 ਦਰਖਤ ਲਾਉਣਾ ਬਹੁਤ ਸੌਖਾ ਹੈ, ਪਾਲਣਾ ਬਹੁਤ ਔਖਾ। ਪਾਲਣਾ, ਪਾਣੀ ਪਾਉਣਾ, ਉਹਦੇ ਵਿੱਚ ਸਭ ਤੋਂ ਜੜ ਤਾਂ ਹਰ ਇੱਕ ਪਾ ਕੇ ਯਾਰ, ਜਿਵੇਂ ਮੰਤਰੀ ਨੇ ਫੋਟੋ ਖਿਚਾ ਲੈਂਦੇ ਨੇ ਵੀ ਆਹ ਬੂਟਾ ਲਾ ਕੇ ਅਸੀਂ ਦਰਖਤ 'ਚ ਪਾਣੀ ਪਾਤਾ। ਆ ਬੂਟਾ ਲਾਤਾ ਗਿਰਾਂ, ਫੋਟੋ ਖਿਚਾ ਲਈ, ਅਖਬਾਰ 'ਚ ਫੋਟੋ ਲਵਾਤੀ। ਉਹ ਕੰਮ ਸੌਖਾ, ਆਹ ਕੰਮ ਬੜਾ ਔਖਾ। ਹੁਣ ਮੈਨੂੰ ਘੰਟਾ ਹੋ ਗਿਆ ਬਾਈ ਜਦੋਂ ਦਾ ਮੈਂ ਆਇਆ ਹਨਾ, ਐਨ ਪੂਰੇ ਖੱਫਾ ਖੂਨ। ਕਦੇ ਪੈਪ ਪਾਟ ਜਾਂਦੀ ਹੈ ਹਨਾ, ਕਦੇ ਟਰੈਟ ਦਾ ਗੇਅਰ ਫਸ ਜਾਂਦਾ, ਟਰੈਟ ਵੀ HMT ਹੈ ਹਨਾ, ਐਨ ਪੂਰੇ ਖੱਪਾ ਖੂਨ ਹੋ ਕੇ ਬਾਈ ਹੋਰੀ। ਇੱਕ ਪਾਸੇ ਹੋਰ ਗੱਲ ਮੈਂ ਆਉਂਦੇ ਦੇਖਿਆ ਨਾ, ਅੱਜ ਸਬੀਲਾਂ ਲਾ ਰੱਖੀਆਂ ਲੋਕਾਂ ਨੇ। ਉਹ ਬਾਈ ਐਡੀ ਟੂਬ ਨੂੰ ਖੋਲੀ ਨਾ, ਭਰਾ ਬਣ ਕੇ ਸਿੱਧੀ ਕਰ ਦੇਣਾ। ਮੇਰੀ ਗੱਲ ਸੁਣੀ, ਉਹ ਨਹੀਂ ਪਾੜਦੀ ਸਿੱਧੀ ਯਾਰ, ਸਿੱਧੀ ਕਰਦੇ ਸਿੱਧੀ ਐ। ਉਹ ਪਰੌਣੇ ਨਹੀਂ ਪਾੜਦੀ ਯਾਰ, ਸਿੱਧੀ ਨਹੀਂ ਪਾੜਦੀ। ਇਹ ਖੁੱਲੇ ਸੁਭਾਅ ਦੇ ਲੋਕ ਬਾਈ ਇੱਥੋਂ ਦੇ। ਆ ਤੁਸੀਂ ਦੇਖ ਰਹੇ ਹੋ ਕਿ ਆ ਸਾਈਡ ਤੇ ਇੱਧਰ ਬਾਈ ਦਰਖਤ ਲਾਏ ਹੋਏ ਨੇ ਭਾਨੇ ਭਰਾ ਹੋਰਾਂ ਨੇ। ਤੇ ਆ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਦਰਖਤਾਂ ਦੇ ਵਿੱਚ ਅਸੀਂ ਆਉਣੇ ਆ ਯਾਰ ਹਨਾ,
ਤੇ ਕਿੰਨਾ ਵਧੀਆ ਲੱਗਦਾ ਯਾਰ, ਕਿੰਨਾ ਵਧੀਆ ਇਹ ਮੌਸਮ ਹੋ ਜਾਊਗਾ ਜਦੋਂ ਇੱਥੇ ਦਰਖਤ ਹੀ ਦਰਖਤ ਹੋਣਗੇ ਆਲੇ ਦੁਆਲੇ। ਆਹ ਡੇਕਾਂ, ਆ ਪੁਰਾਣੇ ਦਰਖਤ ਮਤਲਬ ਭਾਨੇ ਨੇ ਲਾਏ ਹੋਏ ਨੇ। ਜਦੋਂ ਇੱਥੇ ਤੁਸੀਂ ਇਹ ਵੱਡੇ ਹੋਗੇ, ਜਦੋਂ ਇੱਥੋਂ ਦਾ ਤੁਸੀਂ ਮਾਹੌਲ ਦੇਖੋਗੇ ਤਾਂ ਬਾਈ ਗੱਲਾਂ ਹੀ ਕੁਝ ਹੋਰ ਹੋਣੀਆਂ ਨੇ। ਸੋ ਆਜੋ ਭਾਨੇ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਆ ਵੀ ਕਿਵੇਂ ਮੋਹ ਪਿਆ ਬਾਈ ਦਰਖਤਾਂ ਨਾਲ। ਤੁਹਾਨੂੰ ਮੈਂ ਦਰਖਤ ਦਿਖਾ ਦਾਂ ਜਿੱਥੇ ਭਾਨਾ ਮਤਲਬ ਪਾਣੀ। ਆਹ ਦੇਖ ਲਓ ਤੁਸੀਂ, ਇਹ ਕੋਠਾ ਹੈ, ਕੋਠੇ ਦੇ ਕੋਲ ਆ ਦਰਖਤ ਦੇਖ ਸਕਦੇ ਹੋ ਬਾਈ ਤੁਸੀਂ। ਤੇ ਇਹਨਾਂ ਦਰਖਤਾਂ ਦੀ ਜਦੋਂ ਆਪਾਂ ਸਾਹਮਣੇ ਆ ਕੇ ਬਹਿਨੇ ਆ ਬਾਈ, ਜਦੋਂ ਸਾਹ 'ਚ ਬਹਿਨੇ ਆ ਹਨਾ, ਤਾਂ ਕਿੰਨਾ ਵਧੀਆ ਲੱਗਦਾ। ਗੱਡੀਆਂ ਅਸੀਂ ਸਾਹਾਂ 'ਚ ਲਾ ਦਿੰਦੇ, ਪਰ ਯਾਰ ਬਾਈ ਅੱਜ ਦੁੱਖ ਲੱਗਿਆ, ਅਸੀਂ ਲਾ ਦਰਖਤਾਂ ਨੂੰ ਅੱਗਾਂ ਵੱਢ ਦਰਖਤ, ਤੇ ਉਦੋਂ ਬਾਅਦ ਅਸੀਂ ਪਾਣੀ ਦੀਆਂ ਸਬੀਲਾਂ ਲਾਉਣ ਲੱਗ ਜਾਂਦੇ ਆ ਯਾਰ, ਵੀ ਗਰਮੀ ਜ਼ਿਆਦਾ ਲੋਕਾਂ ਨੂੰ ਅਸੀਂ ਗਰਮੀ ਤੋਂ ਰਹਿਤ ਕਰੀਏ। ਬਾਈ ਯਾਰ ਦਰਖਤ ਲਾ ਲਓ ਨਾ ਵੱਧ ਤੋਂ ਵੱਧ। ਹਾਂ ਪਾਣੀ ਦੀ ਸਬੀਲ ਵੀ ਲਾਓ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਅਸੀਂ ਉਹਨਾਂ ਦੇ ਉਲਟ ਨਹੀਂ ਹੈਗੇ, ਪਰ ਬਾਈ ਯਾਰ ਦਰਖਤਾਂ ਦੀ ਜੇ ਕੇਅਰ ਕਰ ਲਓਗੇ ਇੰਨੀ ਗਰਮੀ ਨੇ ਪੈਣੀ ਹੀ ਨਹੀਂ। ਜੇਕਰ ਤੁਸੀਂ ਦਰਖਤ ਵੱਢਣ ਲੱਗ ਗਏ, ਦਰਖਤਾਂ ਨੂੰ ਫੂਕਣ ਲੱਗ ਗਏ, ਤਾਂ ਫਿਰ ਗਰਮੀ ਵੀ ਐਵੇਂ ਪਊਗੀ ਤੇ ਸਾਡੇ ਨੁਕਸਾਨ ਵੀ ਏਦਾਂ ਹੀ ਹੋਣਗੇ। ਤੇ ਅੱਜ ਕੋਟ ਦੁੰਨੇ ਆਏ ਹੋਏ ਸੀ, ਦੇਖੋ ਇਹ ਬਾਈ ਕਿੰਨੀ ਮਿਹਨਤ ਦੇ ਨਾਲ ਹੋ ਗਿਆ ਭਾਨਾ ਟਰੈਕਟਰ ਲੈ ਕੇ ਹਨਾ, ਤੇ ਕਿੰਨੀ ਮਿਹਨਤ ਦੇ ਨਾਲ ਬਾਈ, ਕਿੰਨੀ ਕਠਿਨਾਈ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਕਿੰਨੇ ਔਖੇ ਹੋ ਕੇ ਮਤਲਬ ਪੈਪ ਆ ਜੋ ਤੁਹਾਨੂੰ ਮਿਲਾਵਾਂਗੇ ਉੱਥੇ ਭਾਨੇ ਨਾਲ। ਸ਼ੇਅਰ ਕਰੀ ਚਲੋ ਬਾਈ ਵੀਡੀਓ ਨੂੰ ਦੱਬ ਕੇ। ਤੇ ਤੁਸੀਂ ਦੇਖ ਰਹੇ ਹੋ ਇੱਥੇ ਭਾਨੇ ਨੂੰ, ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ ਦਰਖਤ ਲਾਉਂਦੇ ਨੂੰ ਵੀ ਤੇ ਦਰਖਤਾਂ 'ਚ ਪਾਣੀ ਵੀ ਪਾਉਂਦੇ ਨੇ। ਤੇ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਅੱਜ ਟਰੈਕਟਰ ਦੇ ਨਾਲ, ਢੋਲੀ ਦੇ ਨਾਲ, ਟੈਂਕੀ ਦੇ ਨਾਲ ਪਾਣੀ ਪਾਇਆ ਜਾ ਰਿਹਾ, ਕਿਉਂਕਿ ਬਾਈ ਗਰਮੀ ਜ਼ਿਆਦਾ ਹੋ ਗਈ। ਗਰਮੀ ਜ਼ਿਆਦਾ ਹੋਣ ਕਰਕੇ ਦਰਖਤ ਮੱਚਣ ਬਹੁਤ ਲੱਗ ਗਏ। ਲੈ ਜੋ ਥੋੜੀ ਗੱਲਬਾਤ ਕਰਾਵਾਂਗੇ ਭਾਨੇ ਨਾਲ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਦਰਖਤਾਂ ਨਾਲ ਕਿੰਨਾ ਪਿਆਰ, ਕਿਵੇਂ ਭਾਨੇ ਦੀ ਜਿਹੜੀ ਜ਼ਿੰਦਗੀ ਆ ਉਹ ਕਿੱਦਾਂ ਦੀ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਭਾਨੇ ਦੀ ਜ਼ਿੰਦਗੀ ਹੈ, ਆਪ ਹੀ ਟਰੈਕਟਰ ਚਲਾਉਂਦਾ, ਆਪ ਹੀ ਮਿਹਨਤ ਕਰਦਾ ਹਨਾ, ਹੁਣ ਤੱਕ ਇੱਥੇ ਤੱਕ ਪਹੁੰਚਿਆ ਵੀ ਇਹ ਮਿਹਨਤ ਦੇ ਨਾਲ। ਇਹਦੇ ਨਾਲ ਸਾਰੇ ਦਰਖਤਾਂ 'ਚ ਪਾਣੀ ਪੈ ਜੂ ਬਾਈ। ਸ਼ੇਅਰ ਕਰੀ ਚੱਲਿਓ ਬਾਈ, ਇੱਥੇ ਹੀ ਲਾ ਦੇ। ਹਾਂ ਟੈਂਪਰੇਚਰ ਤਾਂ ਦਿਖਾ ਗਿਆ ਜੀ ਪਹਿਲਾਂ ਬਾਈ, ਫੋਨ ਵੀ ਗਰਮ ਹੋ ਜਾਂਦੇ ਆ। ਮਤਲਬ ਇੰਨਾ ਗਰਮੀ ਪੈਣ ਲੱਗੀ ਤਾਂ ਹੀ ਬਾਈ ਇਹ ਦਰਖਤ ਲਾ ਰਹੇ ਨੇ। ਨਹੀਂ ਹੋਇਆ ਕਿੰਨੀ ਦੂਰ ਤੱਕ ਨੇ ਇਹ ਸਾਰੇ? ਸਾਡੇ ਦੇ ਹੈਗਾ। ਅੱਛਾ ਸਾਰੇ ਚਲਾਤੇ ਪੁਰਾਣੇ ਲਾਏ ਨੇ, ਪਿਛਲੇ ਸਾਲ ਲਾਏ ਸੀ। ਹਾਂ ਆਜੇ ਕਿ ਨਵੇਂ ਹੋਰ ਲਾਵਾਂਗੇ। ਅੱਛਾ ਇਹ ਪੁਰਾਣਿਆਂ 'ਚ ਪਾਣੀ ਪਾਇਆ ਜਾ ਰਿਹਾ ਹੈ ਨਾ, ਵਿੱਚ ਫਲਾਂ ਲਾਵਾਂਗੇ। ਸਾਲੇ ਇੱਥੇ ਹੈਗੇ ਨੇ, ਨਿੰਮ ਨੇ, ਬੋਲ ਨੇ, ਤੇ ਪਿੱਪਲ ਨੇ, ਤੇ ਚਾਹ ਜਾਤੀ। ਅੱਛਾ ਵੱਟ ਲਈ ਟਿਊਬ ਓਏ। ਪਾ ਦੇ ਬਾਈ, ਪਾ ਦੇ। ਆ ਦੇਖੋ ਬਾਈ ਪਾਣੀ ਪਾਇਆ ਜਾ ਰਿਹਾ। ਠੀਕ ਹੈ, ਓਏ ਬਾਲਟੀ ਦੇ ਕਿੱਥੇ ਆ ਛੋਟੀ ਯਾਰ। ਪਾ ਬਾਈ ਪਾ। ਆ ਦੇਖ ਲਓ ਬਾਈ, ਮਿਹਨਤ ਤਾਂ ਹਨਾ, ਜਿਹੜੇ ਬੰਦੇ ਨੇ ਕੁਦਰਤ ਨੂੰ ਪਿਆਰ ਕਰਨਾ ਹੈ। ਸਾਡੀ ਸਮੁੱਚੀ ਲੱਖਾਂ ਦਾ ਟੀਮ ਬਾਈ ਕੁਦਰਤ ਨਾਲ ਜੁੜੀ ਹੋਈ ਹੈ, ਤੇ ਉਪਰਾਲੇ ਦਰਖਤਾਂ ਨੂੰ ਲਾਉਣ ਦੇ ਵੀ ਕਰਦੇ ਰਹਿੰਦੇ ਆ, ਬਚਾਉਣ ਦੇ ਵੀ ਕਰਦੇ ਰਹਿੰਦੇ ਆ। ਹਾਂ ਭਾਨੇ, ਇਹ ਕਿੰਨੇ ਏਕੜ 'ਚ ਲੱਗੇ ਹੋਏ ਨੇ ਬਾਈ ਦਰਖਤ ਜਿਹੜੇ ਲਾਏ ਹੋਏ ਨੇ? 3 ਏਕੜ 'ਚ ਲੱਗੇ ਹੋਏ ਨੇ ਬਾਈ। ਆ ਜਿਹੜੇ ਬੂਟੇ ਮੱਚ ਕੇ ਜਿਹੜੇ ਹਨਾ, ਉਹ ਕੁਛ ਤਾਂ ਸਾਡੇ ਆਪ ਦੇ ਬੰਦੇ ਨੇ, ਜਿਹੜਾ ਹੋਰ ਹੁਣ ਕਮਾਂਡੀ ਨੇ। ਹਾਂ ਬਾਈ ਦਾ ਕੰਮ
ਬਸ ਵਾਤਾਵਰਨ ਕਹਿੰਦੇ ਧਿਆਨ ਹੀ ਨਹੀਂ ਯਾਰ ਬਾਈ। ਉਹਦਾ ਭਾਵੇਂ ਘਰ ਵੱਡੀ ਵਾਤਾਵਰਨ ਭਾਵਨਾ ਹਾਂ ਹਰ ਇੱਕ ਮੈਂ ਮਤਲਬ 3-4 ਸਾਲਾਂ ਦਾ ਰੀਤ ਰਿਵਾਜ ਚਲਾ ਹੋਇਆ। ਹਾਂ ਕਾਫੀ ਦਰਖਤ ਪਟਿਆਲੇ ਮੈਂ ਬਹੁਤ ਦਰਖਤ ਲਗਾਏ ਨੇ। ਹਾਂ ਉਹ ਫਿਰ ਉੱਥੇ ਦਾ ਏਡੇ ਹੋ ਖੜੇ ਨੇ। ਹਾਂ ਉਸ ਤੋਂ ਆਪਾਂ ਦੇਖ ਕੇ ਆਏ ਸੀ। ਆ ਵੀ ਉਰੇ ਹੁਣ ਵਧੀਆ ਹੋ ਜਾਣਗੇ। ਹੁਣ ਕਿਹੜੀ ਮੌਸਮ ਦੇ ਵਿੱਚ ਲਾਉਣੇ ਆ ਹੋਰ ਦਰਖਤ? ਜੱਗੀ ਦੱਸਿਆ ਕਿੱਥੇ ਗਾਹਾਂ ਸੌਣ ਚ ਲਾਉਣੇ ਆਪਾਂ ਨੇ। ਹੁਣ ਨਾ ਲੋ ਚੱਲਦੀ ਆ। ਹੁਣ ਤਾਂ ਜਿਹੜੇ ਆਹਾਂ ਨੇ ਆਹੀ ਸਮਝਣ। ਹਾਂ ਜੇ ਹੁਣ ਮੰਨ ਲਓ ਹਾਂ ਜੇ ਹੁਣ ਹੋਰ ਲਾਵਾਂਗੇ ਹੁਣ ਤਾਂ ਟਿੱਬਿਆਂ ਦੇ ਲੋ ਚੱਲਦੇ ਨੇ। ਹਾਂ ਹਾਂ ਜੱਗੀ ਬਾਈ ਬਣ ਕੇ ਬਾਂਦਰਾ ਕਰਦੀ ਦੇਖੋ ਬਾਈ ਇਹਨੇ ਮਿਹਨਤ ਤਾਂ ਲੋਕ ਆਪਦੇ ਘਰਾਂ 'ਚ ਦਰਖਤ ਨਹੀਂ ਲਾਉਂਦੇ, ਪਰ ਬਾਈ ਇਹ ਦੋਏ ਭਾਈ ਯਾਰ ਆ ਫਿਰ ਰਹੇ ਨੇ। ਦੇਖੋ ਕਿੰਨੇ ਖੁੱਲੇ ਸੁਭਾਅ ਦੇ ਇਹ ਦੋਏ ਭਰਾ ਨੇ ਹਨਾ, ਕਿੰਨੀ ਖੁੱਲਾ ਦਿਲੀ ਹੈ ਭਾਨੇ ਹੋਰਾਂ ਦੇ। ਇਹਨਾਂ ਦੀ ਜ਼ਿੰਦਗੀ ਦੇਖ ਲਓ ਬਾਈ। ਲੋਕਾਂ ਦੇ ਲਈ ਬਾਈ, ਸਮਾਜ ਦੇ ਲਈ ਯਾਰ ਕੰਮ ਕਰਨੇ ਬਹੁਤ ਔਖੇ ਹੁੰਦੇ ਨੇ। ਅਗਲਾ ਆਪਦੇ ਘਰ ਦੇ ਲਈ ਨਹੀਂ ਅੱਜ ਕੰਮ ਕਰਦਾ, ਪਰ ਇਹ ਦੋਏ ਭਰਾ ਯਾਰ ਪੂਰੇ ਸਮਾਜ ਲਈ ਲੱਗੇ ਹੋਏ ਨੇ ਹਨਾ, ਵਾਤਾਵਰਨ ਨੂੰ ਬਚਾਉਣ ਦੇ ਲੱਗੇ ਹੋਏ ਨੇ। ਪੂਰਾ ਕੋਟ ਦੋਨੇ ਪਿੰਡ ਦੇ ਲਈ ਇਹਨਾਂ ਨੇ ਸਭ ਤੋਂ ਵੱਧ ਦਰਖਤ ਲਾਏ ਹੋਣੇ, ਤੁਸੀਂ ਦੇਖ ਸਕਦੇ ਹੋ। ਸ਼ੇਅਰ ਜ਼ਰੂਰ ਕਰੀ ਚਲੋ ਬਾਈ, ਤਾਂ ਜੋ ਆਪਾਂ ਵੀ ਬਾਈ ਦਰਖਤ ਲਾਈਏ ਹਨਾ, ਇਕੱਠੇ ਹੋ ਕੇ ਆਪਣੇ ਆਪਣੇ ਪਿੰਡਾਂ ਦੇ ਵਿੱਚ। ਆ ਜਾਓ ਬਾਈ, ਆ ਦੇਖ ਸਕਦੇ ਹੋ। ਆ ਗਿਆ ਉਹ ਬੜੋ ਤਾਲਾ ਪੱਕਾ ਰੱਖਦਾ ਇੱਥੇ ਜਮਾ। ਅੱਛਾ ਉਹਦੇ ਕੋਲ ਰਾਜ ਸਰਖਾ ਦੇਣੀ ਸਾਰਾ ਕੁਝ। ਇੱਕ ਤਾਂ ਬੰਦਾ ਪੱਕਾ ਰੱਖਦਾ, ਇੱਕ ਪਿੰਡ ਪੱਕਾ ਰੱਖਦਾ। ਅੱਛਾ ਪਿੰਡ ਭਾਨੇ ਕਿੱਥੇ ਲਾਏ ਹੋਏ ਨੇ? ਪਿੰਡ ਚ ਗਰਾਊਂਡ ਚਲਾਏ ਹੋਏ ਨੇ। ਬੋਹੜ ਪਿੱਪਲ ਉਧਰ ਪਿੰਡ ਦੇ ਆਲੇ ਦੁਆਲੇ ਪਿੰਡ ਉਹ ਕਹੀ ਕੱਚੀ ਫਰਵਾਈ ਸਾਡਾ ਤਾਂ ਜੀ ਮੜੀ ਕਹੀ ਦੇ ਇੱਕ ਮਿੰਟ। ਅੱਛਾ ਇਹ ਬੰਦਾ ਪੱਕਾ ਹੀ ਰੱਖਦਾ, ਇਹ ਤਾਲਾ ਪੱਕਾ ਰੱਖਦਾ ਜਮਾ। ਤਨਖਾਹ ਤੂੰ ਆਪਦੇ? ਕਹਿੰਦਾ ਵੀ 3 ਘੰਟੇ ਸਵੇਰੇ ਕੰਮ ਕਰ ਲਿਆ ਕਰ, 3 ਸ਼ਾਮ ਨੂੰ ਤਨਖਾਹ ਫੁੱਲ ਲੈ ਕਰਦਾ। ਅੱਛਾ ਤੂੰ ਆਪਦੇ ਵੱਲੋਂ ਦੇਂਗਾ ਤਨਖਾਹ? ਇੱਕ ਪਿੰਡ ਰੱਖਦਾ, 2 ਰੱਖਦਾ। 2 ਰੱਖ ਦੇ। ਦੇਖ ਸਕਦੇ ਹੋ ਬਾਈ, ਭਾਨਾ ਕਹਿੰਦਾ ਵੀ ਬੰਦਾ ਪੱਕਾ ਰੱਖਦਾ, ਆਪਦੇ ਵੱਲੋਂ ਤਨਖਾਹ ਕਹਿੰਦੇ ਬਾਈ ਦਿਆ ਕਰਾਂਗੇ। ਇਹ ਆਏ ਤਾਇਆ ਦਿਖਾਉਣਾ ਉਰੇ ਤਾਇਆ, ਇਹ ਸਾਡਾ ਤਾਇਆ। ਇਹ ਤਾਇਆ ਇਹਨੂੰ ਪੱਕਾ ਰੱਖਦਾ ਬਸ। ਆ ਬਜ਼ੁਰਗ ਪੱਕੇ ਰੱਖੇ ਨੇ ਬਾਈ ਇੱਥੇ ਦਰਖਤਾਂ ਦੀ ਸੇਵਾ ਦੇ ਲਈ। ਆ ਤੁਸੀਂ ਆ ਦੇਖ ਸਕਦੇ ਹੋ ਆਪ ਬਾਈ। ਇਹ ਹੁੰਦੀਆਂ ਨੇ ਮਿਹਨਤਾਂ, ਇਹ ਹੁੰਦੀ ਹੈ ਸਮਾਜ ਦੀ ਸੋਚ ਬਾਈ। ਸਮਾਜ ਦੇ ਲਈ ਯਾਰ ਵਿਚਰਨਾ, ਸਮਾਜ ਲਈ ਕੰਮ ਕਰਨਾ। ਜਿੰਦਾ ਦਿਲੇ ਜਿਹੜੇ ਇਨਸਾਨ ਹੁੰਦੇ ਨੇ, ਜਿਹੜੇ ਚਾਹੁੰਦੇ ਆ ਕਿ ਅਸੀਂ ਸਮਾਜ ਨੂੰ ਚੰਗਾ ਬਣਾਈਏ, ਸਮਾਜ ਦੇ ਵਿੱਚ ਚੰਗਾ ਮੈਸੇਜ ਦਈਏ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਤਾਵਰਨ ਨੂੰ ਪਿਆਰ ਕਰਦੇ ਆ, ਕੁਦਰਤ ਨੂੰ ਪਿਆਰ ਕਰਦੇ ਆ। ਤੁਸੀਂ ਆ ਦੇਖ ਸਕਦੇ ਹੋ ਦਰਖਤਾਂ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਬਾਈ ਹਰ ਕੋਈ ਅੱਜ ਭਾਨੇ ਏਸੀਆਂ ਦੇ ਵਿੱਚ ਬੈਠੇ ਹੋਣੇ ਲੋਕ, ਪਰ ਯਾਰ ਆਹ ਤੁਹਾਡੀ ਟੀਮ ਹੈ ਜਿਹੜੀ, ਤੁਸੀਂ ਇੰਨੀ ਗਰਮੀ ਦੇ ਵਿੱਚ ਫਿਰ ਰਹੇ ਹੋ, ਧੰਨ ਹੈ ਯਾਰ। ਸਾਡਾ ਤਾਇਆ ਯਾਰ ਆਹ ਇਹ ਤਾਏ ਵਰਗੇ ਤੁਹਾਨੂੰ ਹਾਂ ਮਾਰ ਕੇ ਭਰ ਦੋ ਆਪਣਾ ਕਹੇ। ਇਹ ਬਜ਼ੁਰਗ ਨੇ ਦੇਖੋ। ਜਿਹੜੇ ਵੀ ਆ ਬੰਦਾ ਦਿਖਾ ਯਾਰ, ਆ ਮੁੰਡਾ ਯਾਰ। ਇਹ ਮੁੰਡਾ ਆਇਆ ਐਤਵਾਰ ਆਉਂਦਾ। ਅੱਛਾ ਐਤਵਾਰ ਦੇ ਦਿਨ ਆ ਗਿਆ, ਐਤਵਾਰ ਨੂੰ ਤੇਰੇ ਪਿੰਡ ਦਾ ਹੀ ਮੁੰਡਾ ਵੀ? ਨਾ ਹਾਂ ਕੀਵਾ। ਅੱਛਾ ਖੀਵੇ ਤੋਂ ਸਪੈਸ਼ਲ ਆਉਂਦਾ ਹੈ? ਸਾਰੇ ਪੈਸੇ ਲਾਉਂਦਾ। ਅੱਛਾ ਯਾਰ ਦੇਖੋ ਇਹ ਵੀ ਨੇ ਬਾਈ ਕੁਦਰਤ ਨੂੰ ਪਿਆਰ ਕਰਨ ਵਾਲੇ ਭਰਾ ਹਨਾ। ਪੂਰਾ ਦਿਨ ਆ ਗਿਆ। ਹੁਣ ਵੀ ਬਾਈ ਗਰਮ ਹੋ ਜਾਂਦੇ, ਦੇਖ ਲੈ ਭਾਨੇ ਇੰਨੀ ਗਰਮੀ ਹੋ ਰਹੀ ਹੈ ਹੈਂ। ਰੋਕ ਲਾ ਐ ਤੇ ਹੋਰ ਪਾ ਇੱਕ ਬਾਲਟੀ ਕੋਈ ਐਤਵਾਰ ਤੱਕ ਲੰਘ ਜਾ ਕਰੂਗਾ। ਰੋਜ਼ ਦਾ ਹਫਤਾ ਆ ਜਾਣਾ। ਹਾਂ ਹਫ਼ਤੇ ਬਾਅਦ ਪਾ ਦਿਆ ਕਰੂੰਗੇ। ਆਪਣੇ ਸਮਾਰ ਕੇ ਭਰਦਾ ਕਰ। ਹੁਣ ਲਾਈਟ ਉਹ ਕਹਿੰਦੇ ਗ੍ਰੈਡ ਵਾਲੇ ਕਹਿੰਦੇ ਜਿੰਨਾ ਟਾਈਮ ਮਰਜ਼ੀ ਖਿੱਚਦੀ ਰਹੋਗੇ ਸਰਦਾ। ਉਹ ਆਪ ਆਮਣੇ ਕੱਪ ਕੇ ਦੇਖੀਆਂ ਮੜਾ ਫੇਰ ਜਾ ਗੱਡੀ ਮੜਾ ਜਾ ਕਰਦਾ ਨਹੀਂ ਬਾਈ। ਟੈਕਸੀ ਹੈਗੀ ਆਉਣੇ ਯਾਰ, ਇੱਕ ਖਰਾਬ ਕਰਾਤੀ ਅੱਜ ਉਹਨੇ ਗੁੱਲਾ ਕਿੰਨੇ ਸਾਈਡ ਪ੍ਰੈਸ ਪਾਉਂਦੀ ਹੈ। ਨਾ ਆਪਣੇ ਕੋਲ ਹੈਗੇ ਟੈਂਕੀ। ਹੁੱਕ ਟੁੱਟ ਗਈ ਉਹਦੀ ਟੈਂਕੀ ਦੀ। ਉਹ ਰਾਹ ਚ ਆਉਂਦੇ ਉਹਦੀ ਹੁੱਕ ਟੁੱਟ ਗਈ ਯਾਰ ਉਹਦੀ। ਆ ਜਾਓ ਬਾਈ, ਗਰਮੀ ਦੇਖ ਸਕਦੇ ਹੋ ਭਰਾਵੋ ਤੁਸੀਂ, ਫੋਨ ਵੀ ਗਰਮ ਹੋਏ ਪਏ ਨੇ।
ਬਾਈ ਕੀ ਸਮਾਜ ਨੂੰ ਯਾਰ ਮੈਸੇਜ ਤਾਂ ਦੇ ਦੇ ਭਾਨੇ ਕੋਈ ਰਸਤੇ ਸਮਾਜ ਵਿੱਚ। ਨੂੰ ਤਾਂ ਹੁਣ ਦਿਖੀ ਜਾਂਦਾ, ਹੁਣ ਸਮਾਜ ਨੂੰ ਨਹੀਂ ਦੇ ਕਹਿੰਦੇ ਖੜਾ ਨਹੀਂ ਦੇਖਦਾ ਬੰਦਾ, ਬੈਠਾ ਜ਼ਰੂਰ ਦਿਖੂਗਾ। ਨਹੀਂ ਫਿਰ ਵੀ ਆ ਵੀ ਆਹ ਜਿਹੜਾ ਆਪਣਾ ਅੱਜ ਜਿਹੜੀ ਇੰਨੀ ਗਰਮੀ ਪਈ ਜਾਂਦੀ ਆ, ਹਾਂ ਅੱਜ ਹਸਪਤਾਲ ਖੋਲਣ ਦੀ ਲੋੜ ਨਹੀਂ। ਮੈਂ ਨਹੀਂ ਮੰਨਦਾ ਹਸਪਤਾਲ ਖੋਲਣ। ਹਾਂ। ਹਸਪਤਾਲ ਖੋਲਣ ਨਾਲ ਸਰਕਾਰ ਜੇ ਕੁਝ ਕਰਨਾ ਚਾਹੁੰਦੀ ਤਾਂ ਪੰਜਾਬ ਦੇ ਵਾਤਾਵਰਣ ਵੱਲ ਦੇਖੇ, ਹਾਂ ਪਾਣੀ, ਹਵਾ, ਮਿੱਟੀ, ਤਿੰਨ ਚੀਜ਼ਾਂ ਵੱਲ ਦੇਖੇ। ਹਾਂ ਪਾਵਨ ਗੁਰੂ, ਪਾਣੀ, ਪਿਤਾ, ਮਾਤਾ, ਧਰਤ, ਮਹੱਤ, ਇਹ ਹੂੰ ਤਿੰਨੇ ਚੀਜ਼ਾਂ ਵੱਲ ਦੇਖੇ। ਹੂੰ ਜੇ ਅਸੀਂ ਚਾਹੁੰਦੇ ਆ ਨਾ ਵੀ ਅਸੀਂ ਇਹਨੂੰ ਬਚਾਉਣਾ, ਹਾਂ ਤਾਂ ਤਿੰਨ ਚੀਜ਼ਾਂ ਵੱਲ ਦੇਖਣਾ ਬੜਾ ਜ਼ਰੂਰੀ ਹੈ। ਹਾਂ ਹਵਾ ਬਚਾ ਲਓ, ਪਾਣੀ ਬਚਾ ਲਓ, ਮਿੱਟੀ ਬਚਾ ਲਓ। ਅੱਜ ਤੋਂ 25 ਸਾਲ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ? ਅੱਜ ਦਰਖਤ ਤਾਂ ਰਹੇ ਨਹੀਂ, ਦਰਖਤ ਵੱਢਣ ਦੇ ਦਰਖਤ ਵੱਢਣ ਦੇ ਜ਼ੋਰ ਹੈ ਨਾ। ਅੱਜ ਪਾਣੀ ਜਾਂ ਪਾਣੀ ਬੰਦਾ ਪੀ ਨਹੀਂ ਸਕਦਾ। ਹੂੰ ਘਰਾਂ ਦੇ ਵਿੱਚ ਕੈਂਸਰ ਵੜ ਗਿਆ, ਫੈਕਟਰੀਆਂ ਲੈ ਖੋਲਤੀਆਂ। ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ, ਲੋੜ ਤਾਂ ਆ ਚੀਜ਼ਾਂ ਦੀ ਹੈ। ਬਿਲਕੁਲ ਪੁਰਾਣਾ ਸਮਾਂ ਹੰਢਾ ਲਾਂਗੇ। ਪੁਰਾਣੇ ਸਮੇਂ ਦੇ ਵਿੱਚ ਸਾਡੇ ਬਜ਼ੁਰਗ ਯਾਰ ਸੁਖੀ ਸੀਗੇ। ਡੰਡਾ ਲਾਣ ਤਰੱਕੀ ਯਾਰ, ਕੀ ਤਰੱਕੀ ਤੋਂ ਕਰਨਾ? ਤਰੱਕੀ ਕਰਦੇ ਕਰਦੇ ਬਿਮਾਰੀਆਂ ਲਾ ਕੇ ਬਹਿ ਗਏ ਯਾਰ। ਬਿਲਕੁਲ ਹੈ ਤਰੱਕੀ ਕਰੋ ਜੀ, ਤਰੱਕੀ ਕਰੋ ਜੀ। ਨਵਾਂ ਯੁੱਗ ਆ ਗਿਆ, ਆਪਾਂ ਨੂੰ ਤਾਂ ਪੁਰਾਣਾ ਯੁੱਗ ਪਸੰਦ ਹੈ। ਨਹੀਂ ਬਾਈ, ਹਾਂ ਬਿਲਕੁਲ। ਜਦੋਂ ਆਪਾਂ ਹੀ ਨਾ ਰਹੇ ਬਾਈ ਯਾਰ, ਤਰੱਕੀ ਤੋਂ ਕੀ ਕਰਾਵਾਂਗੇ? ਹੁਣ ਐਤਵਾਰ ਦਾ ਆਪਾਂ ਦਿਨ ਰੱਖਤਾ ਪੱਕਾ ਹਾਂ ਬੂਟਿਆਂ ਲਈ, ਚਾਹੇ ਪਾਣੀ ਪਾਉਣਾ ਹੋਵੇ, ਚਾਹੇ ਨਵੇਂ ਬੂਟੇ ਲਾਉਣੇ। ਹੁਣ ਐਤਵਾਰ ਦਾ ਜਿਹੜਾ ਮੁੰਡੇ ਕਹਿੰਦੇ ਸੀ ਪੱਕਾ ਆਇਆ ਕਰਾਂਗੇ। ਬਸ ਠੀਕ ਹੈ ਬਾਈ, ਅਸੀਂ ਵੀ ਮਾਰਿਆ ਕਰਾਂਗੇ ਬਾਈ ਗੇੜਾ। ਜਿਉਂਦੇ ਵੱਧਦੇ ਰਹੋ ਬਾਈ। ਆ ਇਹਨਾਂ ਭਾਨੇ ਹੋਰਾਂ ਦੀ, ਦੋਏ ਭਰਾਵਾਂ ਦੀ ਤੁਹਾਨੂੰ ਜ਼ਿੰਦਗੀ ਵੀ ਦਿਖਾਈ ਹੈ, ਕਿਵੇਂ ਖੁੱਲੇ ਹੈ ਨਾ ਦਿਲ ਦੇ ਇਨਸਾਨ ਨੇ, ਵਧੀਆ ਸਮਾਜ ਦੇ ਲਈ ਸੋਚਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤਾਂ ਜੋ ਲੋਕਾਂ ਤੱਕ ਮੈਸੇਜ ਜਾ ਸਕੇ ਕਿ ਯਾਰ ਅਸੀਂ ਸਮਾਜ ਨੂੰ ਬਚਾ ਸਕੀਏ, ਦਰਖਤ ਲਾ ਸਕੀਏ। ਤੇ ਜਿਹੜਾ ਵਾਤਾਵਰਨ ਹੈ, ਭਾਨੇ ਦੀ ਗੱਲ ਇਹ ਕਹਿਣੀ ਹੈ ਵੀ ਤਰੱਕੀ ਜਿੰਨੀ ਮਰਜ਼ੀ ਕਰ ਲਓ ਯਾਰ, ਸਾਨੂੰ ਤਰੱਕੀ ਦਾ ਨਹੀਂ, ਪਰ ਸਮਾਜ ਨੂੰ ਬਚਾਉਣ ਦੇ ਲਈ ਦਰਖਤ ਲਾਉਣੇ ਜ਼ਰੂਰੀ ਨੇ ਸਾਨੂੰ। ਬਾਈ ਅੱਜ ਖੜਿਆ ਕੋਟ ਦੋਨੇ ਆਪਣੇ ਭਰਾ ਵੱਡੇ ਵੀਰ ਹੋਰੀ ਭਾਨੇ ਹੋਰਾਂ ਕੋਲੇ, ਆਪਣੇ ਚੇਅਰਮੈਨ ਹੋਰਾਂ ਕੋਲੇ। ਤੇ ਦਰਖਤਾਂ ਦੀ ਸੇਵਾ ਤੁਹਾਨੂੰ ਪਤੀ ਹੈ ਬਾਈ, ਭਾਨੇ ਹੋਰੀ ਮੁੱਢੋਂ ਪਹਿਲਾਂ ਤੋਂ ਜੁੜੇ ਹੋਏ ਨੇ ਵਾਤਾਵਰਨ ਦੇ ਨਾਲ। ਆਹ ਦੇਖ ਲਓ ਕਿੰਨੇ ਔਖੇ ਹੋ ਕੇ ਬਾਈ ਇਹ ਦਰਖਤਾਂ 'ਚ ਪਾਣੀ ਪਾਉਣ ਦੇ ਲਈ ਬਾਈ ਭਾਨੇ ਹੋਰੀ ਹਨਾ ਕਿੰਨੇ ਉਪਰਾਲੇ ਕਰ ਰਹੇ ਨੇ। ਨਹੀਂ ਲੋਕ ਇੱਥੇ ਬਾਈ ਲਾ ਅੱਗਾਂ ਯਾਰ ਦਰਖਤ ਫੂਕ ਦਿੰਦੇ ਆ, ਪਰ ਆ ਯਾਰ ਮੈਂ ਘੰਟਾ ਹੋ ਗਿਆ ਬਾਈ ਮੈਨੂੰ ਇੱਥੇ ਖੜੇ ਨੂੰ। ਘੰਟੇ ਦੇ ਵਿੱਚ ਇਹ ਵਿਚਾਰੇ ਖਪਾ ਖੂਨ ਹੋਏ ਹੋਏ ਐਨ ਦੋਏ ਭਾਈ, ਤੁਸੀਂ ਦੇਖ ਸਕਦੇ ਹੋ। ਹਾਂਜੀ ਗੱਲ ਇਹ ਹੈ, ਅੱਜ ਤਾਂ ਐਤਵਾਰ ਦਾ ਦਿਨ ਰੱਖਿਆ ਹੋਇਆ, ਪਿੰਡ ਵੀ ਅੱਜ ਲੱਗੇ ਪਏ ਨੇ। ਦੋ ਬੰਦੇ ਇੱਥੇ ਲਾਏ ਹੋਏ ਨੇਗੇ, ਬਾਕੀ ਆ ਮੁੰਡੇ ਤੁਸੀਂ ਆ ਕੇ ਸਾਰੇ ਭਰਾ। ਲੋਕ ਨਾ ਤਾੜ ਦਰਖਤ ਵੱਢੀ ਤੁਰ ਜਾਂਦੇ ਨੇ, ਹਨਾ। ਹਾਂ ਰਾਜ ਹੋਣ ਆਪਣਾ ਇੱਥੇ ਨਾ ਆਪਣਾ ਇੱਥੇ ਆਪਣੀ 3 ਏਕੜ ਜ਼ਮੀਨ ਆ, ਉਹ ਦੇਖ ਲੈ ਜਾ ਕੇ ਗਾਂ। ਇੱਥੇ ਜਿਹੜੀ ਆ ਇੱਧਰ ਦੂਰ ਆ, ਹਾਂ ਇੱਥੇ ਪਿੰਡ ਤੋਂ ਦੂਰ ਆ, ਇੱਥੇ ਕਿ ਜ਼ਮੀਨ ਆ। ਜਾਂ ਦਰਖਤ ਦੇਖਾ ਕਿੰਨੇ ਦਾ ਏਕੜ ਕਾਲੀਆਂ, ਇੱਕ ਦਾਣੀ ਵੀ ਨਹੀਂ ਵੱਢਣ ਦਾ ਕਿਸੇ। ਵਧੀਆ ਬਾਈ, ਉਹ ਵਿਚਾਲੇ ਖੜੀਆਂ ਜ਼ਮੀਨ ਦੇ, ਉਹ ਖੜੀਆਂ ਨੇਗੀਆਂ। ਆ ਜਿਹੜੇ ਇੱਥੇ ਤਾਹਾਂ ਲਾਏ ਨੇ, ਜਾਂ ਪੂਰਾ ਜੰਗਲ ਬਣਾਉਣਾ ਇਹਨਾਂ ਨੂੰ। ਕਿੰਨਾਂ ਨੂੰ ਨਾ ਪੂਰਾ ਜੰਗਲ ਬਣਾ ਕੇ ਇੱਥੇ ਸਾਰਿਆਂ ਦੇ ਵਿੱਚ ਇਹ ਸਾਰੇ ਦਰਖਤ ਪੁੱਟਾਂ ਜਿਹੜੇ ਚੱਲੇ ਪਏ ਨੇ, ਉਹਨਾਂ ਦੇ ਵਿੱਚ ਪਾਣੀ 10 ਮਹੀਨੇ ਤੱਕ ਨਵੇਂ ਦਰਖਤ ਹੋ ਜਾਣਗੇ। ਅੱਛਾ ਹੁਣ ਤੱਕ ਕਿੰਨੇ ਦਰਖਤ ਲਾਤੇ ਬਾਈ ਇੱਥੇ? ਇੱਥੇ ਨਾ ਇੱਥੇ ਜਿਹੜੇ ਦਰਖਤ ਨੇਗੇ, ਇੱਥੇ ਜਿਹੜੇ ਦਰਖਤ ਪੁਰਾਣੇ ਲਾਏ ਹੋਏ ਨੇਗੇ, ਨਵਾਂ ਇੱਥੇ ਕੋਈ ਨਹੀਂ ਲਾਇਆ। ਪਿੰਡ ਲਵਾਏ ਨੇਗੇ, ਪਿਛਲੀ ਵਾਰ 1000 ਦਰਖਤ ਲਵਾਇਆ। ਹਾਂ ਗਰਾਊਂਡ ਤੇ ਲਾਏ ਹੋਏ ਨੇਗੇ, ਹੋਰ ਥਾਵਾਂ ਤੇ ਲਾਏ ਹੋਏ ਨੇ, ਸਾਰੇ ਦੇ ਪਾਣੀ ਲਾਵਾਂਗੇ ਹੁਣ ਦੁਬਾਰੇ। ਹੁਣ ਹਜੇ ਮਹੀਨਾ ਲੋ ਵਾਲੀ ਚੱਲਦੀ ਹੈ। ਹਾਂ ਹੁਣ ਚੱਲਣੇ ਹੁਣ ਤਾਂ ਉਹਨਾਂ 'ਚ ਪਾਣੀ ਪਏ ਜਿਹੜੇ ਪਿਛਲੇ